Thank you, Mithab. Before Amandeep speaks, I just wanted to reiterate. I will actually reiterate about Mithab as well. She's currently working as a clinical mental health therapist in the Northern Virginia region. She counsels individuals ages 18 and up, and she's experienced working with domestic violence offender population, as well as maternal mental health, anxiety, depression, grief, individual and/or couples, trauma, and relational cultural issues. This is again reiterating because we're having a lot of people join still. So now we're about to have Amandeep speak. He is a trained community psychologist from Patiala, India. He has actively worked with the rural population of Punjab, Maharashtra, and Telangana in states in India. He's been working with individuals who experience suicidal ideation and behaviors, mood disorders, anxiety disorders, and addictive disorders. He is currently pursuing a PhD in suicide prevention among the youth of Punjab and is working as a project technical officer psychologist in Indian Institute of Technology, Ropur, Punjab. So here's Amandeep. ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਥੈਂਕ ਯੂ ਸੋ ਮਚ ਫॉर द ਇੰਟਰੋਡਕਸ਼ਨ ਐਂਡ ਮਹਿਤਾਬ ਨੇ ਬਹੁਤ ਅੱਛੇ ਤਰੀਕੇ ਨਾਲ ਤੇ ਆਕਾਂक्षा ਨੇ ਬਹੁਤ ਅੱਛੇ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਂਗਜ਼ਾਇਟੀ ਜਿਹਨੂੰ ਅਸੀਂ ਬੇਵਜ੍ਹਾ ਦੀ ਚਿੰਤਾ ਕਹਿੰਦੇ ਆ ਤੇ ਜਿਵੇਂ ਡਿਪਰੈਸ਼ਨ ਜਿਹੜੀ ਲੰਬੀ ਖਿੱਚੀ ਉਦਾਸੀ ਹੁੰਦੀ ਹੈ ਤੇ ਉਹਨੇ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸਿੰਪਟਮਸ ਨੂੰ ਉਹਨਾਂ ਦੇ ਪ੍ਰੀਵੈਂਸ਼ਨ ਨੂੰ ਕਿੱਦਾਂ ਮਤਲਬ ਗੁਰੂ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਦਾ ਕਿੰਨਾ ਵੱਡਾ ਰੋਲ ਹੈ ਇਸ ਚੀਜ਼ ਦੇ ਵਿੱਚ ਸਪੈਸ਼ਲੀ ਇੱਕ ਆਪਾਂ ਨੂੰ ਜੋ ਮਿਲੀ ਹੋਈ ਹੈ ਸੌਗਾਤ ਮਿਲੀ ਹੋਈ ਹੈ ਐਜ਼ ਅ ਗੁਰੂ ਗ੍ਰੰਥ ਸਾਹਿਬ ਤਾਂ ਮੈਂ ਥੋੜਾ ਜਿਹਾ ਸੁਸਾਈਡ ਬਾਰੇ ਗੱਲ ਕਰੂੰਗਾ ਸੁਸਾਈਡ ਹੁੰਦਾ ਕੀ ਹੈ ਜਿੱਦਾਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਮੈਂ ਆਈ ਬੀਨ ਵਰਕਿੰਗ ਵਿਦ ਰੂਰਲ ਪੋਪੂਲੇਸ਼ਨ ਫॉर ਪਾਸਟ 5 ਇਅਰਸ ਐਂਡ ਸੁਸਾਈਡ ਹੁੰਦਾ ਕੀ ਹੈ ਬੇਸਿਕਲੀ ਆਪਾਂ ਰੋਜ਼ ਅਖਬਾਰਾਂ ਦੇ ਵਿੱਚ ਪੜ੍ਹਦੇ ਹਾਂ ਆਪਾਂ ਰੋਜ਼ ਨਿਊਜ਼ਪੇਪਰ ਜਾਂ ਬਲੌਗਸ ਦੇ ਵਿੱਚ ਪੜ੍ਹਦੇ ਹਾਂ ਵੀ ਇੰਨੇ ਲੋਕੀ ਮਰਦੇ ਨੇ ਇਸ ਸਟੇਟ ਦੇ ਵਿੱਚ ਇਸ ਕੀ ਨਾਮ ਹੈ ਸਿਟੀ ਦੇ ਵਿੱਚ ਇੰਨੇ ਲੋਕਾਂ ਨੇ ਸੁਸਾਈਡ ਕਮਿਟ ਕੀਤਾ ਉਹ ਜਿਹੜਾ ਨੰਬਰ ਹੁੰਦਾ ਉਹ ਨੰਬਰ ਕੀ ਇੰਡੀਕੇਟ ਕਰਦਾ ਜਿਵੇਂ WHO ਮੈਂ ਇੱਥੇ ਲਿਖਿਆ ਹੋਇਆ ਕਿ 8 ਲੱਖ ਲੋਕੀ ਹਰ ਸਾਲ ਮਰਦੇ ਨੇਗੇ ਤੇ ਜਿਹੜਾ 39% ਜਿਹੜਾ ਗਲੋਬਲ ਸੁਸਾਈਡ ਹੁੰਦਾ ਉਹ ਸਾਊਥ ਏਸ਼ੀਅਨ ਕਮਿਊਨਿਟੀਜ਼ ਦੇ ਵਿੱਚ ਹੁੰਦਾ ਇਹ ਨੰਬਰ ਕੀ ਇੰਡੀਕੇਟ ਕਰਦਾ ਉਹ ਕਿਤੇ ਨਾ ਕਿਤੇ ਇਹ ਦਰਸਾਉਂਦਾ ਹੈ ਕਿ ਜਿਹੜੀ ਆਪਣੀ ਮੈਂਟਲ ਹੈਲਥ ਹੈ ਉਹ ਕਿਤੇ ਬਹੁਤ ਜ਼ਿਆਦਾ ਡਿਟੀਰੀਏਟ ਹੋ ਰਹੀ ਹੈ ਬਹੁਤ ਸਾਰੀ ਦਿੱਕਤਾਂ ਆ ਰਹੀਆਂ ਨੇ ਜਿੱਦਾਂ ਆਕਾਂक्षा ਨੇ ਦੱਸਿਆ ਡਿਪਰੈਸ਼ਨ ਬਾਰੇ ਐਂਗਜ਼ਾਇਟੀ ਬਾਰੇ ਸੋ ਉਹਦੇ ਨਾਲ ਕਿਤੇ ਨਾ ਕਿਤੇ ਜਦੋਂ ਮਤਲਬ ਇਹ ਇੱਕ ਐਂਡ ਰਿਜ਼ਲਟ ਹੈ ਇਹ ਤੋਂ ਪਹਿਲਾਂ ਕਈ ਸਾਰੀ ਚੀਜ਼ਾਂ ਹੁੰਦੀਆਂ ਨੇਗੀਆਂ ਤੁਹਾਨੂੰ ਪਤਾ ਹੈ ਕਿ ਜਿਵੇਂ ਆਪਣੇ ਵੀ ਆਲ ਹੈਵ ਦਿਸ ਟੈਂਡੈਂਸੀ ਟੂ ਪ੍ਰੋਟੈਕਟ ਯੋਰਸੈਲਫ ਫਰਮ ਹਾਰਮ ਐਨੀ ਥ੍ਰੈਟ ਤੇ ਕਿਹੜੀ ਇਦਾਂ ਦੀ ਟੈਂਡੈਂਸੀ ਹੈ ਜੋ ਆਪਾਂ ਨੂੰ ਮਤਲਬ we actually go beyond that biological tendency ਆਪਾਂ we wear helmets we wear ਆਪਾਂ ਸੀਟ ਬੈਲਟਾਂ ਪਾਉਂਦੇ ਆ ਤਾਂ ਕਿ ਆਪਾਂ ਨੂੰ ਕੋਈ ਥ੍ਰੈਟ ਨਾ ਪਹੁੰਚੇ ਤਾਂ ਕਿ ਆਪਾਂ ਨੂੰ ਕੋਈ ਨੁਕਸਾਨ ਨਾ ਪਹੁੰਚੇ ਪਰ ਕਿਹੜੀ ਇਦਾਂ ਦੀ ਚੀਜ਼ ਹੈ ਜੋ ਮੈਨੂੰ ਕਿਤੇ ਨਾ ਕਿਤੇ ਉਸ ਚੀਜ਼ ਵੱਲ ਲੈ ਕੇ ਜਾਂਦੀ ਹੈ that I'm taking my own life so that we need to understand so basically, it's an act of killing, on deliberately performed by a person concerned in full knowledge of its outcome. A person is aware, he or she, what he's doing, he's actually aware ਕਿ ਉਹ ਕੀ ਕਰਨ ਵਾਲਾ ਹੈ ਉਹ ਕਿਸ ਤਰੀਕੇ ਨਾਲ ਉਹਨੂੰ ਕਨਸੀਕੁਐਂਸਸ ਦਾ ਪਤਾ ਹੁੰਦਾ ਬਹੁਤ ਵਾਰੀ ਜਿਹੜੇ ਮੇਰੇ ਕੋਲ ਕਲਾਇੰਟਸ ਹੁੰਦੇ ਨੇਗੇ ਜਾਂ ਉਹਨਾਂ ਦੇ ਜਿਹੜੀ ਫੈਮਿਲੀ ਮੈਂਬਰਸ ਹੁੰਦੇ ਨੇ ਉਹ ਹਮੇਸ਼ਾ ਹੀ ਕਹਿੰਦੇ ਨੇ ਕਿ ਉਹਨੇ ਸੁਸਾਈਡ ਤਾਂ ਕਰ ਖੁਦਕੁਸ਼ੀ ਤਾਂ ਕਰ ਲਈ ਪਰ ਉਹਨੂੰ ਪਤਾ ਨਹੀਂ ਸੀਗਾ ਉਹਨੇ ਕਰ ਲਈ ਹੈ ਦਾ ਪਰਸਨ ਇਜ਼ ਐਕਚੁਅਲੀ ਅਵੇਅਰ ਇਟਸ ਅ ਕ੍ਰਾਈ ਫॉर ਹੈਲਪ ਬਹੁਤ ਵਾਰੀ ਨਿਊਜ਼ਪੇਪਰ ਵਿੱਚ ਮੈਂ ਪੰਜਾਬ ਦੇ ਵਿੱਚ ਦੇਖਾਂ ਮੈਂ ਆਈ ਕੈਨ ਓਨਲੀ ਟਾਕ ਅਬਾਊਟ ਪੰਜਾਬ ਸੋ ਬਹੁਤ ਵਾਰੀ ਅਸੀਂ ਲੋਕਲ ਨਿਊਜ਼ਪੇਪਰ 'ਚ ਦੇਖਦੇ ਹਾਂ ਕਿ ਉਹਨੂੰ ਐਜ਼ ਅ ਕਿਹਾ ਜਾਂਦਾ ਉਹ ਤਾਂ ਕਾਇਰ ਹੈ ਉਹ ਜ਼ਿੰਦਗੀ ਤੋਂ ਹਾਰ ਗਿਆ ਉਹਨੇ ਤਾਂ ਕਰਕੇ ਖੁਦਕੁਸ਼ੀ ਕਰ ਲਈ ਉਹ ਜੀ ਨਹੀਂ ਸਕਿਆ ਉਹਨੂੰ ਉਹ ਪੋਪ ਅਪ ਨਹੀਂ ਕਰ ਪਾਇਆ ਜਿਹੜਾ ਬੰਦਾ ਐਕਚੁਅਲੀ ਉਸ ਪ੍ਰੋਸੈਸ ਦੇ ਵਿੱਚ ਹੁੰਦਾ ਹੈ it's very difficult for that person it's not very easy for that person especially ਆਪਣੀ ਕਮਿਊਨਿਟੀ ਦੇ ਵਿੱਚ ਇੱਕ ਸਟਿਗਮਾ ਬਹੁਤ ਜ਼ਿਆਦਾ ਹੈ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਜ਼ਿਆਦਾ ਉਹਨੂੰ ਕਿਹਾ ਜਾਂਦਾ ਹੈ ਓਏ ਤੈਨੂੰ ਕੀ ਲੋੜ ਪਈ ਹੈ ਇਹੋ ਜਿਹੀ ਗੱਲਾਂ ਥੋੜੀ ਕਰੀਦੀਆਂ ਹੁੰਦੀਆਂ ਨੇਗੀਆਂ ਐਦਾਂ ਥੋੜੀ ਹੁੰਦਾ ਸੋ ਬਹੁਤ ਵਾਰੀ ਇਦਾਂ ਦੇਖਣ ਨੂੰ ਮਿਲਦਾ ਆਈ ਵਰਕ ਕਲੋਸਲੀ ਵਿਦ ਦੋਸ ਪੀਪਲ ਪਿੰਡਾਂ ਦੇ ਵਿੱਚ ਜਿਵੇਂ ਹੁੰਦਾ ਤਾਂ ਉਹੀ ਕਹਿੰਦੇ ਨੇ ਸਾਨੂੰ ਕੁਝ ਨਹੀਂ ਹੁੰਦਾ ਸਾਨੂੰ ਕੁਝ ਵੀ ਨਹੀਂ ਹੁੰਦਾ ਬਸ ਥੋੜੇ ਜਿਹੇ ਉਦਾਸ ਆ ਅਸੀਂ ਤਾਂ ਕਈ ਵਾਰੀ ਜਿਹੜੀ ਆਪਣੀ ਕੀ ਨਾਮ ਹੈ ਉਸ ਚੀਜ਼ ਨੂੰ ਐਕਸੈਪਟੈਂਸ ਨਾ ਹੋਣ ਕਰਕੇ ਕਈ ਵਾਰੀ ਜਿਹੜੀ ਚੀਜ਼ਾਂ ਨੇਗੀਆਂ ਉਹਦੇ ਕਰਕੇ ਬਹੁਤ ਦਿੱਕਤਾਂ ਆਉਂਦੀਆਂ ਨੇਗੀਆਂ ਕੈਨ ਯੂ ਪਲੀਜ਼ ਮੂਵ ਟੂ ਨੈਕਸਟ ਸਲਾਈਡ ਗੁਰਜੀਤ ਥੈਂਕ ਯੂ ਸੋ ਸੁਸਾਈਡ ਕਦੇ ਵੀ ਇੱਕਦਮ ਨਹੀਂ ਹੁੰਦਾ ਬਹੁਤ ਲੋਕੀ ਇਦਾਂ ਕਹਿੰਦੇ ਨੇ ਕਿ ਸੁਸਾਈਡ ਮਤਲਬ ਯੈਸ ਦੇयर ਆਰ ਸਮ ਪਰਸਨੈਲਿਟੀਜ਼ ਬਾਰਿੰਗ ਦੋਸ ਪਰਸਨੈਲਿਟੀਜ਼ ਯੂਜੂਅਲੀ ਸੁਸਾਈਡ ਅਕਰਸ ਇਨ ਸਟੇਜਸ ਜਿੱਦਾਂ ਪਹਿਲਾਂ ਆਪਾਂ ਗੱਲ ਕੀਤੀ ਹੈ ਡਿਪਰੈਸ਼ਨ ਐਂਗਜ਼ਾਇਟੀ ਜੇ ਉਹ ਚੀਜ਼ਾਂ ਜ਼ਿਆਦਾ ਵੱਧ ਗਈਆਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਬੜੀ ਛੋਟੀ ਜਿਹੀ ਤੇ ਮੈਂ ਇੱਕ ਬੋਟਲ ਰੱਖੀ ਆਪਣੇ ਹੱਥ ਦੇ ਵਿੱਚ ਇਫ ਆਈ ਹੋਲਡ ਇਟ ਫॉर 15 ਮਿੰਟਸ ਡੈਫੀਨਿਟਲੀ ਉਹ ਕਿਤੇ ਨਾ ਕਿਤੇ ਮੈਨੂੰ ਜ਼ਿਆਦਾ ਫਰਕ ਨਹੀਂ ਕਰੇਗਾ ਇਫ ਆਈ ਹੋਲਡ ਦਿਸ ਬੋਟਲ ਫॉर ਆਲਮੋਸਟ ਹਾਫ ਐਨ ਆਵਰ ਠੀਕ ਹੈ ਆਈ ਡੂ ਜਿਮ ਐਂਡ ਐਕਸਰਸਾਈਜ਼ ਆਈ ਕੈਨ ਹੈਂਡਲ ਇਟ but if I hold this bottle for almost like 1 ਘੰਟਾ 2 ਘੰਟੇ 6 ਘੰਟੇ 1 ਦਿਨ 6 ਦਿਨ
1 ਮਹੀਨਾ 6 ਮਹੀਨੇ ਮੈਂ ਕਮ ਸੇ ਕਮ 1 ਸਾਲ ਜੇ ਮੈਂ ਕਿਸੇ ਥॉट ਨੂੰ ਜਾਂ ਕਿਸੇ ਮਤਲਬ ਚੀਜ਼ ਨੂੰ ਮੈਂ ਹੋਲਡ ਕਰਕੇ ਰੱਖੂੰਗਾ ਇਫ ਆਮ ਨਾਟ ਲੈਟਿੰਗ दैट ਗੋ ਡੈਫੀਨਿਟਲੀ ਉਹ ਮੈਨੂੰ ਅਫੈਕਟ ਕਰੇਗਾ ਮੇਰੀ ਜਿੱਦਾਂ ਬਾਜੂ ਮੈਨੂੰ ਅਫੈਕਟ ਕਰੇਗੀ ਜੇ ਮੈਨੂੰ ਹੋਲਡ ਕਰਕੇ ਰੱਖਾਂ ਉਦਾਂ ਹੀ ਆਪਣੇ ਇਮੋਸ਼ਨਸ ਨੇਗੇ ਉਦਾਂ ਹੀ ਆਪਣੇ ਥॉट्स ਨੇਗੇ ਤੇ ਸੁਸਾਈਡ ਕਦੀ ਵੀ ਇੱਕਦਮ ਨਹੀਂ ਹੁੰਦਾ ਬਹੁਤ ਵਾਰੀ ਜਦੋਂ ਅਸੀਂ ਫੈਮਲੀਜ਼ ਤੋਂ ਪੁੱਛਦੇ ਹਾਂ ਉਹ ਕਹਿੰਦੇ ਨੇ ਉਹ ਕੱਲ ਤਾਂ ਠੀਕ ਸੀਗਾ ਇੱਕਦਮ ਪਤਾ ਨਹੀਂ ਕੀ ਹੋ ਗਿਆ ਉਹਨੇ ਆਪਣੇ ਆਪ ਨੂੰ ਫਾਹੇ ਲਾ ਲਿਆ ਇਹੋ ਜਿਹੀ ਕਿਹੜੀ ਗੱਲ ਹੋ ਗਈ ਸੋ ਹਮੇਸ਼ਾ ਜਦੋਂ ਆਪਾਂ ਦੇਖਦੇ ਹਾਂ ਕਿ ਸੁਸਾਈਡ ਇੱਕ ਸਟੇਜਸ ਦੇ ਵਿੱਚ ਹੁੰਦਾ ਕੁਝ ਪੜਾਵਾਂ ਦੇ ਵਿੱਚ ਹੁੰਦਾ ਜਿਵੇਂ ਕਿ ਫਰਸਟ is suicidal ideation so ideation is whenever I'm contemplating about thinking about killing myself मैं बार बार सोची जा रहा मैं उसी बॉटल वांग मैं उस थॉट में पकड़िया होया मैं जी के की करना है मैं मारी जाना की फायदा जी के सो मैं उस थॉट ਨੂੰ I'm not letting that thought go हमेशा मैं उसी बारे सोची जा रहा मैं गूगल करी जा रहा मैं देखी जा रहा सो इस तरीके ਨਾਲ मैं उस थॉट ਨੂੰ ਬੜੀ ਬੁਰੀ ਤਰ੍ਹਾਂ ਪਕੜਿਆ ਹੋਇਆ ਰਾਈਟ ਉਸ ਤੋਂ ਬਾਅਦ ਆਉਂਦਾ ਥ੍ਰੈਟ ਦੇ ਵਿੱਚ ਕੀ ਹੁੰਦਾ ਕਿ ਜਦੋਂ ਮੈਂ ਵਰਬਲਾਈਜ਼ ਕਰਦਾ ਆਪਣੇ ਲੋਕਾਂ ਨੂੰ ਦੱਸਦਾ ਓਏ ਤੁਸੀਂ ਮੇਰੀ ਗੱਲ ਸੁਣ ਲਓ ਨਹੀਂ ਮੈਂ ਮਰ ਜਾਣਾ ਜੇ ਤੁਸੀਂ ਮੇਰੀ ਗੱਲ ਨਾ ਸੁਣੀ ਤਾਂ ਮੈਂ ਆਪਣੇ ਨੂੰ ਮਾਰ ਲੈਣਾ ਮੈਂ ਫਾਹੇ ਲਾ ਲੈਣਾ ਆਪਣੇ ਆਪ ਨੂੰ ਬਹੁਤ ਵਾਰੀ ਜੋ ਰਿਸਰਚ ਕਹਿੰਦੀ ਹੈ ਜੋ ਐਵੀਡੈਂਸ ਬੇਸਡ ਰਿਸਰਚ ਕਹਿੰਦੀ ਹੈ ਜੋ ਕਲੀਨਿਕਲ ਰਿਸਰਚ ਕਹਿੰਦੀ ਹੈ ਉਹੀ ਕਹਿੰਦੀ ਕਿ ਬਹੁਤ ਵਾਰੀ they are basically crying for help they are basically they ask your help ਕਿ ਮਤਲਬ ਇੱਕ ਤਰੀਕੇ ਨਾਲ ਉਹ ਤੁਹਾਡੇ ਤੋਂ ਮਦਦ ਮੰਗ ਰਹੇ ਨੇਗੇ ਤੇ ਆਪਾਂ ਕਈ ਵਾਰੀ ਸੁਣਦੇ ਨਹੀਂ ਮੈਂ ਜਦੋਂ ਵੀ ਜਿਸ ਫੈਮਿਲੀ ਦੇ ਵਿੱਚ ਜੋ ਸੁਸਾਈਡ ਹੋਈ ਹੁੰਦੀ ਹੈ ਜਦੋਂ ਮੈਂ ਉਹਨਾਂ ਨੂੰ ਪੁੱਛਦਾ ਕਿ ਉਹਨਾਂ ਨੇ ਕਦੀ ਕੁਝ ਕਿਹਾ ਸੀਗਾ ਤਾਂ ਹਾਂ ਉਹ ਕਹਿੰਦਾ ਤਾਂ ਪਿਆ ਸੀਗਾ ਸਾਨੂੰ ਲੱਗੇ ਪਾਗਲ ਹੀ ਬੋਲੀ ਜਾਂਦਾ ਐਂ ਹੀ ਬੋਲੀ ਜਾਂਦਾ ਬਹੁਤ ਵਾਰੀ ਆਪਾਂ ਉਸ ਬੰਦੇ ਨੂੰ ਬਚਾ ਸਕਦੇ ਹਾਂ we can hold the person we can actually ask the person ਕਿ ਕੀ ਹੋਇਆ ਕੀ ਇਦਾਂ ਦਾ ਹੋਇਆ ਕਿ why you thinking like that ਉਸ ਤੋਂ ਬਾਅਦ ਸੁਸਾਈਡ ਪਲਾਨ ਬਹੁਤ ਮਤਲਬ ਅਟਪਟਾ ਲੱਗਦਾ ਕਈ ਲੋਕਾਂ ਨੂੰ ਬੜਾ ਅਟਪਟਾ ਲੱਗੇਗਾ ਵੀ ਪਲਾਨ ਕਿੱਦਾਂ ਕੋਈ ਕਰਦਾ ਸੁਸਾਈਡ ਬਟ ਐਕਚੁਅਲੀ ਜਿਹੜੇ ਲੋਕੀ ਉਸ ਤਰੀਕੇ ਨਾਲ ਕਰ ਰਹੇ ਹੁੰਦੇ ਨੇ ਜਿਹੜੇ ਉਸ ਕੀ ਨਾਮ ਹੈ ਰਸਤੇ ਤੇ ਜਾ ਰਹੇ ਹੁੰਦੇ ਨੇਗੇ ਉਹ ਐਕਚੁਅਲੀ ਪਲਾਨ ਕਰਦੇ ਨੇ ਘਰ ਦੇ ਵਿੱਚ ਕੌਣ ਹੋਏਗਾ ਜਦੋਂ ਮੈਂ ਸੁਸਾਈਡ ਕਰੂੰਗਾ ਕਿ ਨਹੀਂ ਹੋਊਗਾ ਮੈਂ ਜਿੰਨੇ ਵੀ ਸੁਸਾਈਡ ਅਟੈਂਪਟਸ ਦੇਖੇ ਨੇਗੇ ਹਮੇਸ਼ਾ ਇਹ ਦੇਖਿਆ ਗਿਆ ਉਹਨਾਂ ਨਾਲ ਕਿ ਉਹ ਹਮੇਸ਼ਾ ਘਰ ਦੇ ਵਿੱਚ ਜਦੋਂ ਕੋਈ ਨਹੀਂ ਸੀਗਾ ਉਦੋਂ ਉਹਨਾਂ ਨੇ ਸੁਸਾਈਡ ਅਟੈਂਪਟ ਕੀਤਾ ਜਦੋਂ ਵੀ ਮਤਲਬ ਉਹਨਾਂ ਨੇ ਕਿਤੇ ਨਾ ਕਿਤੇ ਨੋਟ ਲਿਖਦੇ ਨੇ ਜਿਹੜੇ ਨੋਟ ਲਿਖਦੇ ਨੇਗੇ ਚੀਜ਼ਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਨੇ ਆਪਣੀਆਂ ਜ਼ਿਆਦਾਤਰ ਜਿਹੜੀ ਜੈਰੀਟ੍ਰਿਕ ਪੋਪੂਲੇਸ਼ਨ ਦੇ ਵਿੱਚ ਦੇਖਿਆ ਗਿਆ ਜਿਹੜੇ ਵੱਡੇ 40 ਅਬਵ 40 ਆ ਜਿਹੜੇ ਐਲਡਰ ਅਡਲਟਸ ਹੁੰਦੇ ਨੇ ਉਹ ਆਪਣੀ ਚੀਜ਼ਾਂ ਵੱਢਣੀਆਂ ਸ਼ੁਰੂ ਕਰ ਦਿੰਦੇ ਨੇਗੇ ਤੂੰ ਆ ਮੇਰੀ ਨਾ ਚੀਜ਼ ਰੱਖ ਲੈ ਕੋਈ ਨਹੀਂ ਮੈਂ ਤਾਂ ਕੱਲ ਰਹਿਣਾ ਹੀ ਨਹੀਂਗਾ ਤੂੰ ਚੀਜ਼ ਰੱਖ ਹੀ ਲੈ ਮੇਰੀ ਸੋ ਉਹ ਪਲਾਨ ਉਹ ਇੱਕ ਪਲਾਨਿੰਗ ਦਾ ਪਾਰਟ ਹੁੰਦਾ ਉਸ ਤੋਂ ਬਾਅਦ ਸੁਸਾਈਡਲ ਅਟੈਂਪਟ ਹੁੰਦਾ ਅਟੈਂਪਟ ਜ਼ਿਆਦਾਤਰ ਜੋ ਦੇਖਿਆ ਗਿਆ ਇਹ ਮਾਰਨ ਲਈ ਨਹੀਂ ਹੁੰਦਾ ਇਹ ਜਦੋਂ ਅਗਰ ਮੈਂ ਜਿਹੜੀ ਬੋਟਲ ਦੀ ਗੱਲ ਕੀਤੀ ਸੀਗੀ ਜਿਹੜੇ ਉਹ ਥਾਟਸ ਮਤਲਬ ਬਹੁਤ ਜ਼ਿਆਦਾ ਮੈਨੂੰ ਪ੍ਰੋਬਲਮ ਕਰ ਰਹੇ ਨੇ ਸਾਰਾ ਟਾਈਮ ਦਿਨ ਦੇ ਵਿੱਚ ਚੱਲਦੇ ਪਏ ਨੇ ਮੈਂ ਦਿਨ ਰਾਤੀ ਮੈਨੂੰ ਨੀਂਦਰ ਨਹੀਂ ਆਉਂਦੀ ਆਪਾਂ ਸਿੰਪਟਮਸ ਬਾਰੇ ਵੀ ਥੋੜਾ ਗੱਲ ਕਰਾਂਗੇ ਜਿਸ ਨਾਲ ਆਪਾਂ ਕੁਝ ਸੌਫਟ ਸਾਈਨਸ ਨੇ ਜਿਸ ਨਾਲ ਆਪਾਂ ਪਛਾਣ ਸਕਦੇ ਹਾਂ ਸੋ ਜਿਵੇਂ ਮੈਂ ਉਹਨਾਂ ਥਾਟਸ ਤੋਂ ਬਚਣ ਲਈ ਆਈ ਮੇਕ ਐਨ ਅਟੈਂਪਟ ਮੈਂ ਕਈ ਵਾਰੀ ਸਲਫਾਸ ਦੀਆਂ ਗੋਲੀਆਂ ਖਾ ਲੈਂਦਾ ਮੈਂ ਕਈ ਵਾਰੀ ਕੱਟ ਮਾਰਨੇ ਸ਼ੁਰੂ ਕਰ ਦਿੰਦਾ ਯੂਜੂਅਲੀ ਮੈਂ ਆਪਣੇ ਆਪ ਨੂੰ ਮਾਰਨ ਲਈ ਨਹੀਂ ਕਰਦਾ ਪਰ ਜਿਹੜੇ ਮੇਰੇ ਥਾਟਸ ਨੇਗੇ ਮੈਂ ਉਹਨਾਂ ਤੋਂ ਬਚਣ ਲਈ ਉਹਨਾਂ ਤੋਂ ਥੋੜੀ ਮੁਕਤੀ ਪਾਉਣ ਲਈ ਮੈਂ ਟਰਾਈ ਕਰਦਾ ਮੈਂ ਸਿਰਫ ਟਰਾਈ ਕਰਦਾ ਕਿ ਕੀ ਹੋ ਸਕਦਾ ਬਹੁਤ ਵਾਰੀ ਜੋ ਸੁਸਾਈਡਲ ਅਟੈਂਪਟ ਹੈ ਉਹ ਮਾਰਨ ਲਈ ਨਹੀਂ ਹੁੰਦਾ ਮੈਂ ਬਾਰ-ਬਾਰ ਇਸ ਚੀਜ਼ ਉੱਤੇ ਐਮਫੈਸਿਸ ਦਊਂਗਾ ਬਟ देयर आर ਚਾਂਸਸ ਕਿ ਫਿਊਚਰ ਦੇ ਵਿੱਚ ਉਹ ਮਤਲਬ ਇੱਕ ਤਰੀਕੇ ਨਾਲ ਕੰਪਲੀਸ਼ਨ ਆਫ ਸੁਸਾਈਡ ਹੋ ਸਕਦਾ ਜੇ ਆਪਾਂ ਬੰਦੇ ਨੂੰ ਨਾ ਰੋਕ ਪਾਈਏ ਮੇਰਾ ਇਹਨਾਂ ਸਟੇਜਸ ਨੂੰ ਦੱਸਣ ਦਾ ਤਾਂ ਮਤਲਬ ਮੰਤਵ ਸੀਗਾ ਰੀਜ਼ਨ ਸੀਗਾ ਕਿਉਂਕਿ ਇਹ ਆਪਾਂ ਇਸ ਬੰਦੇ ਨੂੰ ਮਤਲਬ ਜੋ WHO ਕਹਿੰਦਾ ਹੈ ਜੋ ਵਰਲਡ ਹੈਲਥ ਆਰਗੇਨਾਈਜੇਸ਼ਨ ਕਹਿੰਦੀ ਹੈ ਜੋ DSM ਕਹਿੰਦਾ ਹੈ ਉਹ ਇਹੀ ਕਹਿੰਦਾ ਹੈ ਕਿ ਮਤਲਬ ਆਪਾਂ ਉਸ ਬੰਦੇ ਨੂੰ ਪਕੜ ਸਕਦੇ ਹਾਂ ਵੀ ਕੈਨ ਹੋਲਡ ਦੈਟ ਪਰਸਨ ਆਪਾਂ ਨੂੰ ਪਤਾ ਚੱਲ ਸਕਦਾ ਕਿ ਕਿਤੇ ਐਦਾਂ ਤਾਂ ਨਹੀਂ ਮੇਰੇ ਘਰ ਦਾ ਬੰਦਾ ਕਿ ਜਿਹੜਾ ਬਾਰ-ਬਾਰ ਬੋਲੀ ਜਾਂਦਾ ਵੀ ਮੈਂ ਮਰ ਜਾਣਾ ਤੁਸੀਂ ਮੇਰੀ ਗੱਲ ਸੁਣੋ ਨਹੀਂ ਤਾਂ ਮੈਂ ਮਰ ਜਾਣਾ ਆਪਣਾ ਨੂੰ ਮਾਰ ਦੇਣਾ ਮੈਂ ਜੇ ਤੁਸੀਂ ਮੇਰੀ ਗੱਲ ਨਹੀਂ ਸੁਣੀ ਤਾਂ ਜ਼ਿਆਦਾਤਰ ਮਤਲਬ ਆਪਾਂ ਉਸ ਤਰੀਕੇ ਨਾਲ ਵੀ ਕੈਨ ਹੋਲਡ ਦ ਪਰਸਨ ਵੀ ਕੈਨ ਐਕਚੁਅਲੀ ਆਪਾਂ ਉਸ ਬੰਦੇ ਨੂੰ ਉਸ ਤਰੀਕੇ ਨਾਲ ਰੋਕ ਸਕਦੇ ਹਾਂ ਔਰ ਜੇ ਬਾਈ ਚਾਂਸ ਕਿਤੇ ਉਹ ਅਟੈਂਪਟ ਸਕਸੈਸਫੁਲ ਹੋ ਜੇ ਦੈਟ ਲੀਡਸ ਟੂ ਕੰਪਲੀਸ਼ਨ ਆਫ ਸੁਸਾਈਡ ਉਹਨੂੰ ਫਿਰ ਅਸੀਂ ਸੁਸਾਈਡ ਕਹਿੰਦੇ ਹਾਂ ਜੋ ਅਸੀਂ ਕਹਾਣੀ ਰੋਜ਼ ਅਖਬਾਰਾਂ 'ਚ ਸੁਣਦੇ ਹਾਂ ਬਲੌਗਸ ਦੇ ਵਿੱਚ ਸੁਣਦੇ ਹਾਂ ਉਹ ਬੜੀ ਮਾਮੂਲੀ ਜਿਹੀ ਇੱਕ ਡੇਟਾ ਲੱਗਦਾ ਆਪਾਂ 2 ਮਿੰਟ ਸੁਣਦੇ ਹਾਂ ਹਾਏ ਇੰਨੇ ਲੋਕ ਮਰ ਗਏ ਕੀ ਹੋਇਆ ਹੈ ਜਾਂ ਬੜਾ ਕਾਇਰ ਬੰਦਾ ਹੋਣਾ ਇਹ ਜਿਹੜਾ ਸੁਸਾਈਡ ਜਿਹਨੇ ਕਰ ਲਿਆ ਬਟ ਐਕਚੁਅਲੀ ਜਿਹੜਾ ਬੰਦਾ ਉਸ ਪ੍ਰੋਸੈਸ ਤੋਂ ਜਾ ਰਿਹਾ ਹੁੰਦਾ ਉਹਦੇ ਲਈ ਇਟਸ ਵੈਰੀ ਡਿਫਿਕਲਟ ਇਟਸ ਨਾਟ ਈਜ਼ੀ ਫॉर दैट ਪਰਸਨ ਉਹਦੇ ਲਈ ਉਹਨਾਂ ਚੀਜ਼ਾਂ ਤੋਂ ਜਾਣਾ ਬਹੁਤ ਜ਼ਿਆਦਾ ਔਖਾ ਹੈ ਸੋ ਦੈਟ ਵੀ ਨੀਡ ਟੂ ਅੰਡਰਸਟੈਂਡ ਕੁਝ ਸਿੰਪਟਮਸ ਨੇਗੇ ਜਿਹਦੇ ਬਾਰੇ ਮੈਂ ਗੱਲ ਕਰੂੰਗਾ ਕੁਝ ਯੂ ਕੈਨ ਪਲੀਜ਼ ਮੂਵ ਟੂ ਨੈਕਸਟ ਸਲਾਈਡ ਪਲੀਜ਼ ਥੈਂਕ ਯੂ ਓਕੇ ਤੇ ਜਿੱਦਾਂ ਉਹਨਾਂ ਨੇ ਆਕਾਂक्षा ਨੇ ਤੇ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਡਿਪਰੈਸ਼ਨ ਦੇ ਮਤਲਬ ਸਿੰਪਟਮਸ ਦੱਸੇ ਸੀਗੇ ਐਂਜ਼ਾਈਟੀ ਦੇ ਸਿੰਪਟਮਸ ਦੱਸੇ ਸੀਗੇ ਇਹ ਕੁਝ ਹੱਦ ਤੱਕ ਮਤਲਬ ਉਹਦੇ ਨਾਲ ਸਿਮਿਲੈਰਿਟੀ ਹੈ ਬਹੁਤ ਵਾਰੀ ਬਹੁਤ ਲੋਕੀ ਇਦਾਂ ਕਹਿੰਦੇ ਨੇਗੇ ਕਿ ਜਦੋਂ ਸੀਵੀਅਰ ਡਿਪਰੈਸ਼ਨ ਹੋ ਜੇ ਜ਼ਿਆਦਾਤਰ ਬੰਦਾ ਸੁਸਾਈਡ ਅਟੈਂਪਟ ਕਰਦਾ ਜਦੋਂ ਚੀਜ਼ਾਂ ਉਹਦੇ ਹੱਥੋਂ ਬਾਹਰ ਹੋ ਜਾਣ
ਜਦੋਂ ਐਂਜ਼ਾਇਟੀ ਹੱਥੋਂ ਬਾਹਰ ਹੋ ਜੇ, ਬਹੁਤ ਵਾਰੀ ਦੇਖਿਆ ਗਿਆ ਪੇਸ਼ੈਂਟਸ ਦੇ ਵਿੱਚ ਕਿ ਉਹ ਸੁਸਾਈਡ ਅਟੈਂਪਟ ਕਰਦੇ ਹੀ ਨੇ। ਸੀਵੀਅਰ ਡਿਪਰੈਸਿਵ ਪੇਸ਼ੈਂਟ ਬਹੁਤ ਵਾਰ ਦੇਖਿਆ ਜਾਂਦਾ ਹੈ ਕਿ ਉਹਨੇ ਕਦੀ ਨਾ ਕਦੀ ਟਰਾਈ ਕੀਤਾ ਹੁੰਦਾ। ਸੋ ਕੁਝ ਵਾਰਨਿੰਗ ਸਾਈਨਸ ਨੇ, ਆਪਾਂ ਪਛਾਣੀਏ ਕਿੱਦਾਂ, ਕਿਹੜੇ ਇਦਾਂ ਦੇ ਸੌਫਟ ਸਾਈਨਸ ਨੇ ਜਿਨ੍ਹਾਂ ਕਰਕੇ ਆਪਾਂ ਨੂੰ ਪਤਾ ਲੱਗ ਸਕਦਾ। ਇੱਕ ਤਾਂ ਜਿੱਦਾਂ ਆਕਾਂਕਸ਼ਾ ਨੇ ਦੱਸਿਆ, ਚੇਂਜਿੰਗ ਦੇ ਈਟਿੰਗ ਐਂਡ ਸਲੀਪਿੰਗ ਹੈਬਿਟਸ ਨੂੰ, ਨੀਂਦਰ ਘੱਟ ਆਣਾ, ਨੀਂਦਰ ਬਹੁਤ ਜ਼ਿਆਦਾ ਆਣਾ ਜਾਂ ਨੀਂਦਰ ਬਹੁਤ ਘੱਟ ਆਣਾ, ਜਾਂ ਫਿਰ ਉਸ ਤੋਂ ਬਾਅਦ ਭੁੱਖ ਬਹੁਤ ਜ਼ਿਆਦਾ ਲੱਗਣੀ, ਸਾਰਾ ਕੁਝ ਖਾ ਲੈਣਾ ਜਾਂ ਬਿਲਕੁਲ ਹੀ ਨਾ ਖਾਣਾ, weight ਬਿਲਕੁਲ ਬਹੁਤ ਜ਼ਿਆਦਾ ਘੱਟ ਜਾਣਾ, ਵਿਡਰੋਲ ਫਰਮ ਦ ਫੈਮਿਲੀ ਐਂਡ ਫਰੈਂਡਸ। ਬਹੁਤ ਵਾਰੀ ਇਦਾਂ ਦੇਖਿਆ ਗਿਆ ਕਿ ਪਹਿਲਾਂ ਤਾਂ ਸਭ ਨਾਲ ਗੱਲ ਕਰਦੇ ਸੀਗੇ, ਪਰ ਹੁਣ ਤਾਂ ਬਿਲਕੁਲ ਹੀ ਬੰਦ ਕਰਤਾ, ਕਮਰੇ 'ਚ ਬੈਠੇ ਰਹਿੰਦੇ ਨੇ, ਜੀ ਨਹੀਂ ਕਰਦਾ ਉਹਨਾਂ ਦਾ ਗੱਲ ਕਰਨ ਦਾ। ਸੋ ਇਸ ਤਰੀਕੇ ਨਾਲ ਜਿਹੜਾ ਵਿਡਰੋਲ ਹੈ, they completely withdraw themselves from their family, from their friends, they actually kind of shy away from everyone। ਪਹਿਲਾਂ ਜਿਹੜੀ ਉਹਨਾਂ ਦੀ ਪਰਸਨੈਲਿਟੀ ਸੀਗੀ, ਜਿਹੜੀ ਪ੍ਰੀ ਮੋਰਬਿਡ ਪਰਸਨੈਲਿਟੀ ਹੁੰਦੀ ਹੈ ਬੰਦੇ ਦੀ, ਉਹ ਬਹੁਤ ਹਸਨ, ਮਤਲਬ ਖੁਸ਼ ਮਿਜ਼ਾਜ ਬੰਦਾ ਸੀਗਾ, ਸਭ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਸੀਗਾ। ਹੁਣ ਤਾਂ ਉਹ ਆਂਦਾ ਹੀ ਨਹੀਂ, ਉੱਪਰ ਹੀ ਪਿਆ ਰਹਿੰਦਾ ਸਾਰਾ ਦਿਨ। ਸੋ ਦੈਟ ਯੂ ਨੀਡ ਟੂ ਅੰਡਰਸਟੈਂਡ, ਕਿਤੇ ਏਦਾਂ ਤਾਂ ਨਹੀਂ ਕਰ ਰਿਹਾ, ਕਿਤੇ ਇਸ ਤਰੀਕੇ ਤਾਂ ਨਹੀਂ ਹੋ ਰਿਹਾ। ਕਿਉਂਕਿ ਬਹੁਤ ਵਾਰੀ ਜਦੋਂ ਮੈਂ ਅਡੋਲਸੈਂਸ ਦੇ ਵਿੱਚ ਦੇਖਿਆ ਗਿਆ, ਯੂਥ ਦੇ ਵਿੱਚ ਦੇਖਿਆ ਗਿਆ, ਐਡਲਟਸ ਦੇ ਵਿੱਚ ਦੇਖਿਆ ਗਿਆ ਕਿ ਉਹ ਆਪਣੇ ਆਪ ਨੂੰ ਬੰਦ ਕਰ ਲੈਂਦੇ ਨੇ ਕਮਰੇ ਦੇ ਵਿੱਚ, ਜਦ ਤੱਕ ਇਸ ਬਾਰੇ ਗੱਲ ਨਹੀਂ ਕਰਦੇ। ਸੋ ਦੈਟ ਯੂ ਨੀਡ ਟੂ ਸੀ ਕਿ ਕੁਝ ਏਦਾਂ ਦਾ ਤਾਂ ਨਹੀਂ ਹੋ ਰਿਹਾ, ਮੇਰੇ ਭਰਾ ਜਾਂ ਮੇਰੀ ਭੈਣ ਏਦਾਂ ਤਾਂ ਨਹੀਂ ਕਰਦੇ ਪਏ, ਸੋ ਆਪਣੇ ਆਪ ਨੂੰ ਵਿਡਰੋ ਤਾਂ ਨਹੀਂ ਕਰਦੇ ਪਏ। ਉਸ ਤੋਂ ਬਾਅਦ ਵਾਇਲੈਂਟ ਐਕਸ਼ਨ ਔਰ ਬੈਲੀਜਰੈਂਟ ਐਕਸ਼ਨ, ਬਹੁਤ ਵਾਰੀ ਉਹ ਛੋਟੀ ਜਿਹੀ ਗੱਲ ਤੇ ਗੁੱਸਾ ਆ ਜਾਂਦਾ ਹੈ, ਚੀਜ਼ਾਂ ਤੋੜਨੀਆਂ ਵੀ ਸ਼ੁਰੂ ਕਰ ਦਿੰਦੇ ਨੇ, ਮਾਰਨਾ ਵੀ ਸ਼ੁਰੂ ਕਰ ਦਿੰਦੇ। ਬੜੀ ਛੋਟੀ ਜਿਹੀ ਗੱਲ ਹੁੰਦੀ ਹੈ, ਬਟ ਉਹਦੇ ਤੇ ਬਹੁਤ ਜ਼ਿਆਦਾ ਰਿਐਕਸ਼ਨ ਜਿਹੜਾ ਉਹਨਾਂ ਦਾ ਹੁੰਦਾ, ਬਹੁਤ ਜ਼ਿਆਦਾ ਸਟਰੋਂਗ ਹੁੰਦਾ, ਜੋ ਪ੍ਰੀ ਮੋਰਬਿਡ ਮਤਲਬ ਜਦੋਂ ਉਹਨਾਂ ਦੀ ਪਹਿਲਾ ਪਰਸਨੈਲਿਟੀ ਹੁੰਦੀ ਹੈ, ਉਸ ਤਰੀਕੇ ਨਾਲ ਨਹੀਂ ਕਰਦੇ। ਉਸ ਤੋਂ ਬਾਅਦ ਡਰਗ ਐਂਡ ਐਲਕੋਹਲ ਅਬਿਊਜ਼, ਜਿੱਦਾਂ ਦੱਸਿਆ ਕਿ ਮਹਿਤਾਬ ਨੇ ਦੱਸਿਆ ਕਿ ਕਈ ਵਾਰ ਲੋਕ ਕੋਪ ਅਪ ਕਰਨ ਲਈ ਇਹਨਾਂ ਚੀਜ਼ਾਂ ਨੂੰ, ਬਹੁਤ ਵਾਰੀ ਉਹ ਡਰੱਗਸ ਨੂੰ ਤੇ ਐਲਕੋਹਲ ਅਬਿਊਜ਼ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਸਪੈਸ਼ਲੀ ਆਪਣੀ ਕਮਿਊਨਿਟੀ ਦੇ ਵਿੱਚ। ਮੈਂ ਜਿੰਨੇ ਪੰਜਾਬੀ ਆ ਜਾਂ ਜਿੰਨੇ ਵੀ ਮੈਂ ਸਿੱਖ ਲੋਕਾਂ ਨਾਲ ਕੰਮ ਕੀਤਾ ਪੰਜਾਬ ਦੇ ਵਿੱਚ, ਜ਼ਿਆਦਾਤਰ ਜੋ ਐਲਕੋਹਲ ਜਿਹੜਾ ਐਡਿਕਸ਼ਨ ਹੈ ਪੰਜਾਬ ਦੇ ਵਿੱਚ, ਉਹ ਵਨ ਆਫ ਦ ਰੀਜ਼ਨ ਇਹੀ ਹੈ ਕਿਉਂਕਿ ਕੋਪਿੰਗ ਮੈਕੈਨਿਜ਼ਮ ਇੱਕ ਹੈ ਉਹਨਾਂ ਲਈ। ਔਰ ਸਪੈਸ਼ਲੀ ਜਿਹੜੀ ਆਪਣੀ ਕਮਿਊਨਿਟੀ ਹੈ, ਮਤਲਬ ਜਿਹੜੀ ਇੱਕ ਤਰੀਕੇ ਨਾਲ ਜਿਹੜੀ ਉਹਨਾਂ ਦੀ ਕਮਿਊਨਿਟੀ ਹੈ, ਉਹਨਾਂ ਨੂੰ ਆਪਣੀ ਕਮਿਊਨਿਟੀ ਵਿੱਚ ਸਿਖਾਇਆ ਜਾਂਦਾ ਹੈ, ਬੜੀ ਹੱਲਾਸ਼ੇਰੀ ਵਾਲੀ ਕਮਿਊਨਿਟੀ ਹੈ, ਉਹ ਰੋਈ ਤਾਂ ਨਹੀਂ ਹੁੰਦਾ, ਅਸੀਂ ਤਾਂ ਬੜੇ ਸ਼ੇਰ ਹਾਂ, ਸਾਨੂੰ ਨਹੀਂ ਕੁਝ ਮਹਿਸੂਸ ਹੁੰਦਾ। ਤਾਂ ਉਹਦੇ ਕਰਕੇ ਟੂ ਗੈਟ ਅਵੇ ਫਰਮ ਦੈਟ ਨੈਰੇਟਿਵ, ਉਹ ਬਚਣ ਲਈ ਉਹ ਕਈ ਵਾਰੀ ਦੇ ਇੰਡਲਜ ਦੈਮਸੈਲਵਸ ਇਨਟੂ ਡਰੱਗਸ ਐਂਡ ਐਲਕੋਹਲ ਅਬਿਊਜ਼। ਉਹ ਬੜੀ ਵਾਰੀ ਐਕਸੈਪਟ ਹੀ ਨਹੀਂ ਕਰਦੇ ਕਿ ਦੇयर ਸਮਥਿੰਗ ਰੋਂਗ ਵਿਦ ਇਟ। ਸੋ ਉਸ ਤੋਂ ਬਾਅਦ ਜਿਵੇਂ ਸਭ ਤੋਂ ਵੱਡਾ ਜਿਵੇਂ ਹੈ ਕਿ ਅਨਯੂਜ਼ੁਅਲ ਨੈਗਲੈਕਟ ਆਫ ਪਰਸਨਲ ਅਫੇਅਰਸ, ਕਈ ਦਿਨ ਨਹਾਉਂਦੇ ਨਹੀਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹਨਾਂ ਦੇ ਬਾਲ ਡਿਸੇਬਲਡ ਹੋਣਗੇ, ਉਹਨਾਂ ਨੂੰ ਮਤਲਬ ਮੇਰੇ ਕੋਲ ਜਦੋਂ ਵੀ ਕੋਈ ਵੈਨ ਆਈ ਵਾਸ ਵਰਕਿੰਗ ਹਸਪੀਟਲ, ਬਹੁਤ ਵਾਰੀ ਇਦਾਂ ਦੇ ਪੇਸ਼ੈਂਟਸ ਆਉਂਦੇ ਸੀਗੇ, ਮੈਂ ਉਹਨਾਂ ਨੂੰ ਪੁੱਛਦਾ ਸੀ, ਤੁਸੀਂ ਬੜੇ ਦੂਰੋਂ ਆਏ ਆ? ਨਹੀਂ ਮੈਂ ਤਾਂ ਨੇੜੋਂ ਹੀ ਆਇਆ, ਪਰ ਮੈਂ ਬੜੇ ਦਿਨ ਤੋਂ ਨਹਾਇਆ ਨਹੀਂ, ਮੇਰੇ ਬਾਲ ਤਾਈਓ ਇਦਾਂ ਖਿਲਰੇ ਪਏ ਨੇ, ਡਿਸੇਬਲਡ ਤਾਈਓ ਹੋਏ ਨੇ। ਬਹੁਤ ਵਾਰੀ ਇਦਾਂ ਹੁੰਦਾ ਕਿ ਦੇ ਆਰ ਨਾਟ ਏਬਲ ਟੂ ਟੇਕ ਕੇਅਰ ਆਫ ਦੈਮਸੈਲਵਸ, ਦੇ ਆਰ ਨਾਟ ਏਬਲ ਟੂ ਆਪਣਾ ਧਿਆਨ ਨਹੀਂ ਰੱਖ ਪਾਉਂਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਖਾਣਾ ਖਾਦਾ ਸੀ ਕਿ ਰੋਟੀ ਖਾਦੀ ਸੀ, ਕਿਸ ਟਾਈਮ ਖਾਦੀ ਸੀਗੀ, ਕੁਝ ਧਿਆਨ ਨਹੀਂ ਰਹਿੰਦਾ ਉਹਨਾਂ ਨੂੰ। ਉਸ ਤੋਂ ਬਾਅਦ ਮਾਰਕਡ ਪਰਸਨੈਲਿਟੀ ਚੇਂਜ, ਬਹੁਤ ਵਾਰੀ ਉਹਨਾਂ ਦੀ ਜਿਹੜੇ ਫੈਮਿਲੀ ਮੈਂਬਰਸ ਨੇ ਉਹੀ ਕੰਪਲੇਨ ਕਰਦੇ ਨੇ ਕਿ ਪਹਿਲਾਂ ਤਾਂ ਠੀਕ ਸੀਗਾ, ਬੜਾ ਖੁਸ਼ ਮਿਜ਼ਾਜ ਸੀਗਾ, ਇੱਕਦਮ ਪਤਾ ਨਹੀਂ ਕੀ ਹੋ ਗਿਆ, ਕੁਝ ਦਿਨ ਤੋਂ ਬੜਾ ਮਤਲਬ ਇੱਕਦਮ ਗੁੱਸਾ ਕਰਨ ਲੱਗ ਗਿਆ, ਚੁੱਪਚਾਪ ਰਹਿਣ ਲੱਗ ਗਿਆ। ਤਾਂ ਇਹ ਬੜਾ ਉਹਨਾਂ ਦੀ ਜਿਹੜੀ ਪਰਸਨੈਲਿਟੀ ਦੇ ਵਿੱਚ ਬੜਾ ਚੇਂਜ ਆਉਂਦਾ ਹੈ। ਜਿੱਦਾਂ ਆਕਾਂਕਸ਼ਾ ਨੇ ਦੱਸਿਆ ਕਿ ਫਿਜ਼ੀਕਲ ਸਿੰਪਟਮਸ ਬਾਰੇ ਬਹੁਤ ਕੰਪਲੇਨ ਕਰਦੇ ਨੇ, ਮੇਰਾ ਸਿਰ ਪੀੜ ਹੁੰਦਾ, ਮੇਰਾ ਪੇਟ ਦੁਖਦਾ, ਮੈਨੂੰ ਵੱਟ ਪੈਂਦੇ ਨੇ। ਬਹੁਤ ਵਾਰੀ ਪੰਜਾਬੀ ਜਿਹੜੇ ਹੁੰਦੇ ਨੇ ਉਹ ਹਮੇਸ਼ਾ ਕਹਿੰਦੇ ਨੇ ਮੇਰੇ ਵੱਟ ਪੈਂਦਾ, ਮੇਰੇ ਮੱਥੇ ਨੂੰ ਤਿਉੜੀ ਪਈ ਜਾਂਦੀ ਹੈ, ਮੈਨੂੰ ਬੜਾ ਹੈਵੀ ਜਿਹਾ ਫੀਲ ਹੁੰਦਾ, ਮੈਨੂੰ ਬੜਾ ਭਾਰੀ ਜਿਹਾ ਲੱਗਦਾ ਹਰ ਵਾਰੀ। ਤਾਂ ਹਰ ਵਾਰੀ ਇਹਨੂੰ ਦੇ ਕੰਪਲੇਨ ਅਬਾਊਟ ਦ ਫਿਜ਼ੀਕਲ ਸਿੰਪਟਮ। ਕਿਤੇ ਨਾ ਕਿਤੇ ਜਿਹੜੀ ਆਪਣੀ ਕਮਿਊਨਿਟੀ ਹੈ, ਥੋੜਾ ਜਿਹਾ ਪੰਜਾਬੀ ਕਮਿਊਨਿਟੀ ਦੇ ਵਿੱਚ ਜਦੋਂ ਆਪਾਂ ਵੀ ਕੈਨ ਟਾਕ ਅਬਾਊਟ ਫਿਜ਼ੀਕਲ ਸਿੰਪਟਮਸ ਜਾਂ ਫਿਜ਼ੀਓਲੋਜੀਕਲ ਪ੍ਰੋਬਲਮਸ, ਉਹ ਥੋੜੀ ਐਕਸੈਪਟੇਬਲ ਹੁੰਦੀਆਂ ਨੇਗੀਆਂ। ਮੇਰੇ ਕੋਲ ਬੜੀ ਵਾਰ ਪੇਸ਼ੈਂਟਸ ਆਉਂਦੇ ਨੇ, ਉਹ ਕਹਿੰਦੇ ਨੇ ਓ ਡਾਕਟਰ ਵੀ ਆਰ ਸਫਰਿੰਗ ਫਰਮ ਡਿਪਰੈਸ਼ਨ, ਵੀ ਆਰ ਸਫਰਿੰਗ ਫਰਮ ਵੀ ਆਰ ਸਫਰਿੰਗ ਫਰਮ ਐਸਥਮਾ, ਵੀ ਆਰ ਸਫਰਿੰਗ ਫਰਮ ਬੀਪੀ। ਆਪਾਂ ਬੜੇ, ਮੇਰੇ ਕੋਲ ਦੇਖ ਕਿੰਨੀਆਂ ਗੋਲੀਆਂ ਨੇ, ਮੈਂ 4 ਗੋਲੀਆਂ ਖਾਣਾ ਬੀਪੀ ਦੀਆਂ, ਮੈਂ 5 ਗੋਲੀਆਂ ਖਾਣਾ। ਉਹ ਕਈ ਵਾਰੀ ਆਪਣੇ ਪੱਤੇ ਗਿਣਾ ਰਹੇ ਹੁੰਦੇ ਨੇਗੇ ਕਿ ਮੈਂ ਇੰਨੀਆਂ ਗੋਲੀਆਂ ਇਸ ਬਿਮਾਰੀ ਦੀਆਂ ਖਾਣਾ। ਬਟ ਵੈਨ ਇਟ ਕਮਸ ਟੂ ਮੈਂਟਲ ਹੈਲਥ, ਵੈਨ ਇਟ ਕਮਸ ਟੂ ਸਾਈਕੋਲੋਜੀਕਲ ਪ੍ਰੋਬਲਮਸ, ਕਈ ਵਾਰੀ ਉਹ ਓਪਨ ਨਹੀਂ ਹੁੰਦੇ। ਜ਼ਿਆਦਾਤਰ ਉਹ ਫਿਜ਼ੀਕਲ ਸਿੰਪਟਮਸ ਦੇ ਰੂਪ ਦੇ ਵਿੱਚ ਤੁਹਾਨੂੰ ਦੱਸਦੇ ਨੇਗੇ ਕਿ ਮੈਨੂੰ ਬੜਾ ਹੈਵੀ ਜਿਹਾ ਫੀਲ ਹੁੰਦਾ, ਔਰ ਉਹ ਸਿੰਪਟਮਸ ਕਈ ਵਾਰੀ ਇਦਾਂ ਦੇ ਹੁੰਦੇ ਨੇ ਜਿਨ੍ਹਾਂ ਦਾ ਕੋਈ ਬੇਸ ਨਹੀਂ ਹੁੰਦਾ। ਕਈ ਵਾਰੀ ਉਹ ਇਸ ਤਰੀਕੇ ਨਾਲ ਕੰਪਲੇਨ ਕਰਦੇ ਨੇ, ਜਿਹੜੀ ਸੋਮੇਟਾਈਜੇਸ਼ਨ ਹੁੰਦੀ ਹੈ, ਉਹ ਕਈ ਵਾਰੀ ਇਸ ਤਰੀਕੇ ਨਾਲ ਕੰਪਲੇਨ ਕਰਨਗੇ ਜੋ ਤੁਹਾਨੂੰ ਬੜਾ ਅਜੀਬ ਲੱਗੇਗਾ ਸੁਣਨ ਨੂੰ ਕਈ ਵਾਰੀ। ਸੋ ਦੈਟ ਯੂ ਨੀਡ ਟੂ ਅੰਡਰਸਟੈਂਡ। ਉਸ ਤੋਂ ਬਾਅਦ ਜਿਵੇਂ ਲਾਸ ਆਫ ਇੰਟਰਸਟ ਇਨ ਪਲੇਜ਼ਰੇਬਲ ਐਕਟੀਵਿਟੀਜ਼, ਬਿਲਕੁਲ ਉਹਨਾਂ ਦਾ ਜਿਹੜਾ ਮਤਲਬ ਕੀ ਨਾਮ ਹੈ, ਰੁਝਾਨ ਹੈ, ਜਿਹੜਾ ਉਹਨਾਂ ਦਾ ਪਲੇਜ਼ਰੇਬਲ ਐਕਟਿਵ, ਜਿਹੜੀ ਚੀਜ਼ਾਂ ਉਹਨਾਂ ਨੂੰ ਵਧੀਆ ਲੱਗਦੀਆਂ ਸੀਗੀਆਂ, ਗੁਰਦੁਆਰੇ ਜਾਣਾ ਪਸੰਦ ਸੀਗਾ, ਮਤਲਬ ਲੋਕਾਂ ਨੂੰ ਮਿਲਣਾ ਜੁਲਣਾ ਪਸੰਦ ਸੀ, ਗਾਣੇ ਗਾਣਾ ਪਸੰਦ ਸੀ, ਉਹਨਾਂ ਤੋਂ ਬਹੁਤ ਹੱਦ ਤੱਕ ਚੀਜ਼ਾਂ ਤੋਂ ਉਹਨਾਂ ਦਾ ਜਿਹੜਾ ਇੰਟਰਸਟ ਹੈ ਉਹ ਘੱਟ ਜਾਂਦਾ, ਬਹੁਤ ਹੱਦ ਤੱਕ ਉਹ ਚੀਜ਼ਾਂ ਨੂੰ ਮਤਲਬ ਕਰ ਹੀ ਨਹੀਂ ਪਾਉਂਦੇ। ਉਸ ਤੋਂ ਬਾਅਦ ਜਿਵੇਂ ਇਨਐਬਿਲਿਟੀ ਟੂ ਟੋਲਰੇਟ ਪ੍ਰੇਜ਼ ਐਂਡ ਰਿਵਾਰਡਸ,
ਉਹਨਾਂ ਨੂੰ ਜੇ ਤੁਸੀਂ ਉਹਨਾਂ ਦੀ ਪ੍ਰੇਜ਼ ਕਰੋਗੇ ਜਾਂ ਤੁਸੀਂ ਉਹਨਾਂ ਨੂੰ ਕ੍ਰਿਟਿਸਾਈਜ਼ ਕਰੋਗੇ, ਉਹ ਬਰਦਾਸ਼ਤ ਹੀ ਨਹੀਂ ਕਰ ਪਾਉਣਗੇ। ਤੁਸੀਂ ਜੇ ਉਹਨਾਂ ਨੂੰ ਕਹੋਗੇ ਤੂੰ ਬੜਾ, ਤੈਨੂੰ ਕੀ ਹੋਇਆ, ਤੂੰ ਤਾਂ ਠੀਕ ਠਾਕ ਹੈ, ਉਹ ਤੁਹਾਨੂੰ ਨਹੀਂ ਪਤਾ, ਤੁਸੀਂ ਏਦਾਂ ਹੀ ਬੋਲੀ ਜਾਂਦੇ ਹੋ, ਤੁਹਾਨੂੰ ਕੀ ਪਤਾ ਮੇਰੇ ਬਾਰੇ, ਉਹ ਪ੍ਰੇਜ਼ ਨੂੰ ਵੀ ਉਸ ਤਰੀਕੇ ਨਾਲ ਨਹੀਂ ਲੈ ਪਾਉਂਦੇ। ਸੋ ਬਹੁਤ ਵਾਰੀ ਕੁਝ ਸੌਫਟ ਸਾਈਨਸ ਨੇਗੇ ਜੋ ਆਪਾਂ ਨੂੰ ਦੇਖਣ ਦੇ ਵਿੱਚ ਮਿਲਦੇ ਨੇਗੇ, ਕਈ ਵਾਰੀ ਆਪਾਂ ਇਗਨੋਰ ਕਰ ਦਿੰਦੇ ਹਾਂ, ਕਈ ਵਾਰੀ ਆਪਾਂ ਨੂੰ ਨਹੀਂ ਪਤਾ ਹੁੰਦਾ। ਜੋ ਜਿੰਨਾ ਵੀ ਮੈਂ ਜਿਹੜੇ ਮਤਲਬ ਆਫਟਰ ਇਫੈਕਟ ਜਿਹੜੇ ਜਿਹਨਾਂ ਰਿਪਲੀਕੇਟ ਇਫੈਕਟ ਹੁੰਦਾ ਸੁਸਾਈਡ ਦਾ, ਮੈਂ ਉਹਨਾਂ ਫੈਮਲੀਜ਼ ਨਾਲ ਬਹੁਤ ਜ਼ਿਆਦਾ ਕੰਮ ਕੀਤਾ, ਤਾਂ ਹਮੇਸ਼ਾ ਉਹ ਸਿੰਪਟਮਸ ਬਾਰੇ ਕੰਪਲੇਨ ਕਰਦੇ ਨੇਗੇ, ਹਮੇਸ਼ਾ ਉਹ ਕਹਿੰਦੇ ਨੇ ਵੀ ਕੱਲ ਤਾਂ ਠੀਕ ਸੀਗਾ, ਇੱਕਦਮ ਪਤਾ ਨਹੀਂ ਕੀ ਹੋਇਆ, ਹਾਂ ਬੋਲੀ ਜਾਂਦਾ ਸੀ ਹਫਤੇ ਤੋਂ ਵੀ ਹਾਂ ਕੁਝ ਦਿੱਕਤ ਤਾਂ ਹੈਗੀ ਹੈ, ਪਰ ਸਾਨੂੰ ਸੀ ਐਂ ਪਾਗਲਾਂ ਵਾਂਗ ਬੋਲੀ ਜਾਂਦਾ, ਐਂ ਬੋਲੀ ਜਾਂਦਾ, ਉਹਦਾ ਤਾਂ ਕੋਈ ਫਰਕ ਹੈ ਨਹੀਂਗਾ। ਸੋ ਕਈ ਵਾਰੀ ਇਟਸ ਵੈਰੀ ਇੰਪੋਰਟੈਂਟ ਫॉर ਅਸ ਟੂ ਅੰਡਰਸਟੈਂਡ ਕਿ ਆਪਾਂ ਜਿਹੜੀ ਕਈ ਵਾਰੀ ਛੋਟੀ ਛੋਟੀ ਚੀਜ਼ਾਂ ਕਿਸੇ ਬੰਦੇ ਨੂੰ ਰੋਕ ਲੈਂਦੀਆਂ ਨੇਗੀਆਂ। ਇਟ ਕੈਨ ਬੀ ਯੂ نو ਮਤਲਬ ਕਿਸੇ ਬੰਦੇ ਲਈ ਇੱਕ, ਜਿਵੇਂ ਆਪਾਂ ਕਹਿੰਦੇ ਆ ਨਾ ਕਿ ਡੁੱਬਤੇ ਮਤਲਬ ਬੰਦੇ ਨੂੰ ਤਾਂ ਇੱਕ ਤਿਨਕਾ ਹੀ ਸਹਾਰਾ ਹੁੰਦਾ, ਉਸੇ ਤਰੀਕੇ ਨਾਲ ਇਹਨੂੰ ਕਈ ਵਾਰੀ ਇਹ ਚੀਜ਼ਾਂ ਕਿਸੇ ਬੰਦੇ ਨੂੰ ਸੁਣ ਲੈਣਾ, ਕਿਸੇ ਬੰਦੇ ਨੂੰ ਮਤਲਬ ਇਹਨੂੰ ਪਕੜ ਲੈਣਾ ਉਸੇ ਟਾਈਮ ਤੇ, ਇਟ ਕੈਨ ਬੀ ਰੀਲੀ ਹੈਲਪਫੁਲ। ਇਹਦੇ ਕਈ ਸਾਰੇ ਫੈਕਟਰਸ ਨੇਗੇ, ਇਟੋਲੋਜੀਕਲ ਫੈਕਟਰਸ ਨੇਗੇ। Can you move on to next slide, please? Okay, ਇਹਦੇ ਕਈ ਸਾਰੇ ਇਟੋਲੋਜੀਕਲ ਫੈਕਟਰਸ ਨੇਗੇ। ਹੁਣ ਸੁਸਾਈਡ ਨੈਵਰ ਹੈਪਨਸ ਇਨ ਵੈਕਿਊਮ, ਇਹ ਕਦੀ ਐਦਾਂ ਨਹੀਂ ਹੁੰਦੀ ਬਿਨਾਂ ਕਿਸੇ ਕਾਰਨ ਤੋਂ ਨਹੀਂ ਹੁੰਦੀ, ਇਹ ਕਦੀ, ਇਹਦਾ ਡੈਫੀਨਿਟਲੀ ਕੋਈ ਨਾ ਕੋਈ ਕਾਰਨ ਹੁੰਦਾ ਫॉर श्योर। ਯੂ نو ਡਿਪਰੈਸ਼ਨ, ਐਂਗਜ਼ਾਇਟੀ ਆਪਾਂ ਉਹਦੇ ਬਾਰੇ ਗੱਲ ਕਰ ਚੁੱਕੇ ਹਾਂ। ਉਸ ਤੋਂ ਬਾਅਦ ਸਟ੍ਰੈਸ ਹੋ ਗਿਆ ਕਿ ਜਿਹੜੇ ਮੇਰੇ ਜ਼ਿੰਦਗੀ ਦੀਆਂ ਚੀਜ਼ਾਂ ਨੇਗੀਆਂ ਮੈਂ ਉਹਨਾਂ ਨਾਲ ਕੋਪ ਅਪ ਨਹੀਂ ਕਰ ਪਾ ਰਿਹਾ, ਮੇਰੀ ਜੌਬ ਚੇਂਜ ਹੋਈ ਹੈ, ਮੇਰਾ ਘਰ ਚੇਂਜ ਹੋਇਆ ਹੈ, ਮੈਂ ਕੰਟਰੀ ਤੋਂ ਮੂਵ ਕੀਤਾ। ਜ਼ਿਆਦਾਤਰ ਜਿਹੜੀ ਮਾਈਗ੍ਰੇਟਿਡ ਪੋਪੂਲੇਸ਼ਨ ਹੈ ਉਹਦੇ ਵਿੱਚ ਸੁਸਾਈਡਲ ਆਈਡੀਏਸ਼ਨ, ਡਿਪਰੈਸ਼ਨ, ਐਂਗਜ਼ਾਇਟੀ ਸਭ ਤੋਂ ਜ਼ਿਆਦਾ ਦੇਖੀ ਜਾਂਦੀ ਹੈ, ਕਿਉਂਕਿ ਉਹਨਾਂ ਲਈ ਇੱਕ ਸਟ੍ਰੈਸਫੁਲ ਹੁੰਦਾ, ਇੱਕ ਦੂਜੀ ਕੰਟਰੀ ਤੋਂ ਬਾਹਰ ਜਾਣਾ, ਉੱਥੇ ਸੈਟਲ ਡਾਊਨ ਕਰਨਾ, ਜੌਬ ਚੇਂਜ ਹੋ ਗਈ, ਮਤਲਬ ਘਰ ਚੇਂਜ ਹੋ ਗਿਆ, ਇੱਕ ਤਰੀਕੇ ਨਾਲ ਉਹਨੂੰ ਬੜਾ ਮਤਲਬ ਉਸ ਚੀਜ਼ ਨੂੰ it's very difficult for them, you know, to cope up with those challenges. So ਕਈ ਵਾਰੀ they you know they experience stress and ਉਹਦੇ ਕਰਕੇ ਵੀ ਮੇਜਰ ਇਸ਼ੂ ਹੁੰਦਾ ਹੈ, ਹੋਪਲੈਸਨੈਸ, ਹੈਲਪਲੈਸਨੈਸ। ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜੇ ਸੁਸਾਈਡਲ ਪੇਸ਼ੈਂਟਸ ਹੁੰਦੇ ਨੇ, ਦੇ ਆਰ ਹੋਪਲੈਸ ਅਬਾਊਟ ਦੇਅਰ ਫਿਊਚਰ। ਉਹਨਾਂ ਨੂੰ ਲੱਗਦਾ ਹੈ ਕਿ ਕੁਝ ਨਹੀਂ ਹੈਗਾ, ਮਾਰੀ ਜਾਣਾ ਇਸ ਤੋਂ ਵਧੀਆ ਤਾਂ। ਸਰ ਜਿਵੇਂ ਪੰਜਾਬ 'ਚ ਲੋਕੀ ਕਹਿੰਦੇ ਨੇ ਨੌਕਰੀਆਂ ਨਹੀਂ ਹੈਗੀਆਂ, ਇਹ ਨਹੀਂ ਹੈਗਾ, ਕਿਤੇ ਸਰਕਾਰ ਕੁਝ ਨਹੀਂ ਦਿੰਦੀ ਪਈ, ਮੈਂ ਤਾਂ ਫਿਰ ਮਾਰ ਹੀ ਜਾਣਾ। ਸੋ ਬਹੁਤ ਵਾਰੀ ਦੇਖਿਆ ਗਿਆ ਕਿ ਦੇ ਫੀਲ ਹੋਪਲੈਸ ਅਬਾਊਟ ਦ ਸਿਚੁਏਸ਼ਨ, ਯੂ نو ਦੇ ਫੀਲ ਯੂ نو ਮਤਲਬ ਕਿਤੇ ਨਾ ਕਿਤੇ ਦੇ ਫੀਲ ਕਿ ਉਹਨਾਂ ਦਾ ਅੱਗੇ ਕੁਝ ਨਹੀਂ ਹੋ ਸਕਦਾ, ਹੈਲਪਲੈਸ, ਦੈਟ ਦੇ ਕਾਂਟ ਡੂ ਐਨੀਥਿੰਗ ਅਬਾਊਟ ਦੈਟ। ਉਹਨਾਂ ਨੂੰ ਲੱਗਦਾ ਕਿ ਅਸੀਂ ਕੁਝ ਵੀ ਨਹੀਂ ਕਰ ਪਾਵਾਂਗੇ। ਫਿਰ ਡਿਪਰੈਸ਼ਨ, ਰੂਮੀਨੇਸ਼ਨ ਕਿ ਉਸੇ ਚੀਜ਼ ਤੇ ਬਾਰ-ਬਾਰ ਘੁੰਮੀ ਜਾਣਗੇ, ਮੈਨੂੰ ਪ੍ਰੋਬਲਮ ਹੈ, ਮੈਨੂੰ ਦਿੱਕਤ ਹੈ, ਮੈਨੂੰ ਕੀ ਨਾਮ ਹੈ, ਮੇਰੀ ਨਾ ਬੜੀ ਜ਼ਿੰਦਗੀ 'ਚ ਪ੍ਰੋਬਲਮ ਹੈ, ਤੈਨੂੰ ਨਹੀਂ ਪਤਾ, ਬੜਾ ਕੁਝ ਹੈ ਮੇਰੀ ਜ਼ਿੰਦਗੀ 'ਚ। ਉਸੇ ਚੀਜ਼ ਤੇ ਰੂਮੀਨੇਟ ਕਰੀ ਜਾਣਗੇ, ਆਪਣੇ ਪ੍ਰੋਬਲਮ ਤੇ ਜ਼ਿਆਦਾ ਰੂਮੀਨੇਟ ਕਰੀ ਜਾਣਗੇ, ਸੋਲੂਸ਼ਨ ਤੇ ਨਹੀਂ ਜ਼ਿਆਦਾ ਜਾਣਗੇ। ਸੋ ਇਸ ਤਰੀਕੇ ਨਾਲ ਇੱਕ ਇਹ ਵੀ ਬੜਾ ਦੇਖਿਆ ਗਿਆ, ਇੰਟਰਪਰਸਨਲ ਪ੍ਰੋਬਲਮਸ, ਘਰ ਅਬਿਊਜ਼ ਹੁੰਦਾ ਹੈ, ਘਰ ਦੇ ਮਾਰਦੇ ਨੇਗੇ, ਘਰ ਦੇ ਕੁੱਟਦੇ ਨੇਗੇ, ਜਾਂ ਘਰਦਿਆਂ ਨਾਲ ਬੰਦੀ ਨਹੀਂਗੀ, ਬਹੁਤ ਜ਼ਿਆਦਾ ਉਸ ਟਾਈਮ ਵੀ ਦੇਖਿਆ ਗਿਆ। ਘਰ ਦੇ ਬੁਲੀ ਕਰਦੇ ਨੇ, ਘਰ ਦੇ ਕਹਿੰਦੇ ਨੇ ਉਹ ਤੂੰ ਤਾਂ ਸਾਰਿਆਂ ਨੂੰ ਪਿਆ ਰਹਿੰਦਾ, ਤੈਨੂੰ ਤਾਂ ਹੋਰ ਕੰਮ ਹੀ ਨਹੀਂ, ਨਾ ਤਾਂ ਤੂੰ ਰੋਟੀ ਬਣਾ ਸਕਦੀ, ਨਾ ਤੂੰ ਏਦਾਂ ਕਰ ਸਕਦੀ। ਘਰ ਦੇ ਇਸ ਤਰੀਕੇ ਨਾਲ ਜੋ ਕਰਦੇ ਨੇ, ਇੰਟਰਪਰਸਨਲ ਪ੍ਰੋਬਲਮਸ ਹੈਗੇ, ਸੱਸ ਨਾਲ ਨਹੀਂ ਬਣਦੀ, ਨੂੰਹ ਨਾਲ ਨਹੀਂ ਬਣਦੀ, ਸਹੁਰਾ ਨਾਲ ਨਹੀਂ ਬਣਦੀ, ਪਤੀ ਨਾਲ ਨਹੀਂ ਬਣਦੀ, ਕਿਸੇ ਚੀਜ਼ਾਂ ਨਾਲ ਨਹੀਂ ਬਣਦੀ, ਉਹਦੇ ਕਰਕੇ ਵੀ ਦੈਟ ਕੈਨ ਬੀ ਵਨ ਆਫ ਦ ਰੀਜ਼ਨ, ਯੂ نو ਨੈਗੇਟਿਵ ਕੋਗਨੀਸ਼ਨ। ਇਹਦੇ ਵਿੱਚ ਕੀ ਹੈ ਕਿ ਕੋਗਨੀਸ਼ਨ ਦਾ ਮਤਲਬ ਇਹ ਹੁੰਦਾ, ਇਹ ਥੋੜੇ ਜਿਹੇ ਵੱਡੇ ਅਲਫਾਜ਼ ਨੇ, ਮੈਂ ਤੁਹਾਨੂੰ ਬੜਾ ਸਿੱਧਾ ਸਿੰਪਲ ਸ਼ਬਦਾਂ ਸਮਝਾਉਂਗਾ। ਕੋਗਨੀਸ਼ਨ ਦਾ ਮਤਲਬ ਇਹ ਹੁੰਦਾ ਕਿ ਦ ਵੇ ਵੀ ਅੰਡਰਸਟੈਂਡ ਥਿੰਗਸ। ਕਈ ਵਾਰੀ ਮੈਂ ਚੀਜ਼ਾਂ ਤੇ ਬੜੀ ਜਲਦੀ ਜੰਪ ਕਰ ਦਿੰਦਾ, ਬੜੀ ਜਲਦੀ ਮੈਂ ਰਿਜ਼ਲਟ ਕੱਢ ਲੈਂਦਾ, ਹੁਣ ਤਾਂ ਏਦਾਂ ਹੀ ਹੋਣਾ, ਹੁਣ ਤਾਂ ਇਹੀ ਚੀਜ਼ ਹੋਣੀ ਹੈ। ਕਈ ਵਾਰੀ ਮੈਂ ਏਦਾਂ ਕਰਦਾ, ਕਈ ਵਾਰੀ ਮੈਂ ਹਰ ਚੀਜ਼ ਪਰ, ਤੁਸੀਂ ਮੇਰੇ ਬਾਰੇ ਹੀ ਗੱਲ ਕਰ ਰਹੇ ਹੋ ਪੱਕਾ, ਮੈਨੂੰ ਪਤਾ ਤੁਸੀਂ ਉੱਥੇ ਦੂਜੇ ਰੂਮ 'ਚ ਜਾ ਕੇ ਨਾ ਮੇਰੇ ਬਾਰੇ ਹੀ ਗੱਲ ਕਰ ਰਹੇ ਸੀਗੇ। ਸੋ ਕਈ ਵਾਰੀ ਇਹ ਚੀਜ਼ਾਂ ਮਤਲਬ ਕਰਦਾ ਬੰਦਾ। ਪੂਅਰ ਵੈਲਬੀਂਗ, ਦੈਟ ਪਰਸਨ ਇਜ਼ ਨਾਟ ਏਬਲ ਟੂ ਟੇਕ ਕੇਅਰ ਆਫ ਯੂ نو ਹਿਸ ਵੈਲਬੀਂਗ। ਉਹ ਅਗਰ ਕੋਈ ਪਹਿਲਾਂ ਗੁਰਦੁਆਰੇ ਜਾਂਦਾ ਸੀ, ਸਪਿਰਿਚੁਅਲ ਉਹਦੀ ਵੈਲਬੀਂਗ ਅੱਛੀ ਸੀਗੀ, ਗੁਰਦੁਆਰੇ ਜਾਂਦਾ ਸੀ, ਗੁਰਦੁਆਰੇ ਜਾਣਾ ਬਿਲਕੁਲ ਬੰਦ ਕਰਤਾ। ਮੈਂ ਤੁਹਾਨੂੰ ਇੱਕ ਅੱਗੇ ਐਗਜ਼ਾਮਪਲ ਦੂੰਗਾ ਗੁਰਦੁਆਰੇ ਵਾਲੀ, ਇੱਕ ਬੜਾ ਅੱਛਾ ਕਿੱਸਾ, ਤੇ ਉਹ ਮੈਂ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਉਸ ਤੋਂ ਬਾਅਦ ਪਰਸੀਵ ਬਰਡਨਸਮਨੈਸ, ਤੁਹਾਡੀ ਬਿਲੋਂਗਿੰਗਨੈਸ, ਮੈਨੂੰ ਏਦਾਂ ਲੱਗਦਾ ਮੈਂ ਬੜਾ ਬੋਝ ਹਾਂ, ਮੈਂ ਆਪਣੀ ਫੈਮਿਲੀ ਤੇ, ਆਪਣੀ ਕਮਿਊਨਿਟੀ ਤੇ ਬੜਾ ਬੋਝ ਹਾਂ, ਮੈਨੂੰ ਲੱਗਦਾ ਮੇਰੇ ਤੋਂ ਕੁਝ ਹੋਣਾ ਨਹੀਂ। ਸੋ ਇਸ ਤਰੀਕੇ ਨਾਲ ਵੀ ਮੈਂ ਯੂ نو ਆਈ ਫੀਲ ਦੈਟ ਮੈਨੂੰ ਬੜਾ ਬਰਡਨ ਜਿਹਾ ਲੱਗਦਾ। ਉਸ ਤੋਂ ਬਾਅਦ ਯੂ نو ਮੈਨੂੰ ਹਮੇਸ਼ਾ ਮਤਲਬ ਏਦਾਂ ਲੱਗਦਾ ਮੈਂ ਕਿਸੇ ਨੂੰ ਬਿਲੋਂਗ ਨਹੀਂ ਕਰਦਾ, ਮੇਰੇ ਨਾਲ ਕੋਈ ਫਰੈਂਡਸ ਨਹੀਂ ਬਣ ਸਕਦੇ, ਮੈਂ ਨਾ ਉਹਨਾਂ ਨਾਲ ਖੜਾ ਨਹੀਂ ਉਤਰਦਾ, ਮੈਨੂੰ ਲੱਗਦਾ ਕਿ ਮੈਂ ਉਹਨਾਂ ਨਾਲ ਬਿਲੋਂਗ ਨਹੀਂ ਕਰ ਸਕਦਾ। ਸੋ ਦੈਟ ਕੈਨ ਬੀ ਵਨ ਆਫ ਦ ਰੀਜ਼ਨ, ਯੂ نو that can be major interpersonal factor in terms of suicidal you know people. Then there comes unemployment. ਬਹੁਤ ਵਾਰੀ ਦੇਖਿਆ ਹੈ ਕਿ ਜਿਵੇਂ ਅੱਜਕੱਲ ਕੋਵਿਡ ਦੇ ਟਾਈਮ ਮਤਲਬ ਇਫ ਆਈ ਕੈਨ ਸਪੀਕ ਅਬਾਊਟ, ਯੂ نو ਬਹੁਤ ਲੋਕਾਂ ਦੀ ਜੌਬ ਚਲੀ ਗਈ ਹੈ, ਬਹੁਤ ਲੋਕੀ ਮਤਲਬ ਬੇਰੁਜ਼ਗਾਰ ਹੋ ਗਏ ਨੇ, ਉਹਦੇ ਕਰਕੇ ਜਿਹੜੀ ਮੈਂਟਲ ਹੈਲਥ ਹੈ ਉਹ ਬਹੁਤ ਜ਼ਿਆਦਾ ਡਿਟੀਰੀਏਟ ਹੋ ਗਈ ਹੈ। I just want to tell you that this is just a temporary phase. It's definitely gonna go. ਮਤਲਬ ਆਪਾਂ ਆਪਣੀ ਕਮਿਊਨਿਟੀ ਨੂੰ ਬੜੀ ਉਤਸ਼ਾਹਿਤ ਕਮਿਊਨਿਟੀ ਕਿਹਾ ਜਾਂਦਾ ਹੈ। ਮੈਂ ਜਦੋਂ ਮਹਾਰਾਸ਼ਟਰ ਦੇ ਵਿੱਚ ਕੰਮ ਕਰਦਾ ਪਿਆ ਸੀਗਾ,
ਉਹ ਮੈਨੂੰ ਇੱਕ ਚੀਜ਼ ਬੜਾ ਪੁੱਛਦੇ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀਗੇ ਕਿ ਜਿਹੜੀ ਪੰਜਾਬੀ ਕਮਿਊਨਿਟੀ ਹੈ ਵੀ ਅਸੀਂ ਬੜੇ ਹੈਰਾਨ ਹੁੰਦੇ ਆ ਵੀ ਤੁਸੀਂ ਤਾਂ ਬੜੇ ਬੱਲੇ ਬੱਲੇ ਵਾਲੇ ਬੰਦੇ ਹੋ, ਤੁਹਾਨੂੰ ਕੀ ਹੋ ਜਾਂਦਾ ਵੀ ਜਿਹੜੀ ਤੁਸੀਂ ਖੁਦਕੁਸ਼ੀਆਂ ਕਰਨ ਬੈਠ ਜਾਂਦੇ ਹੋ। ਕਿਉਂਕਿ ਜਿਹੜੇ ਆਪਣੇ ਫੈਕਟਰਸ ਨੇਗੇ, ਜਿਹੜੇ ਇਹ ਫੈਕਟਰਸ ਨੇਗੇ, ਉਹ ਬੜੇ ਮਤਲਬ ਮਾਇਨੇ ਰੱਖਦੇ ਨੇਗੇ। ਸੋ ਹਮੇਸ਼ਾ ਆਪਣੀ ਜਿਹੜੀ ਕਮਿਊਨਿਟੀ ਹੈ ਉਹ ਉਤਸ਼ਾਹਿਤ ਕਮਿਊਨਿਟੀ ਮੰਨੀ ਗਈ ਹੈ। ਮਤਲਬ ਈਵਨ ਆਪਣੀ ਹਿਸਟਰੀ ਜਿਹੜੀ ਹੈ, ਅਗਰ ਮੈਂ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕਰਾਂ, ਅਗਰ ਮੈਂ ਆਪਣੇ ਗੁਰੂਆਂ ਬਾਰੇ ਗੱਲ ਕਰਾਂ, ਉਹ ਬੜੀ ਉਤਸ਼ਾਹਿਤ ਰਹੇ ਹੈ। ਉਹਨਾਂ ਨੇ ਚੀਜ਼ਾਂ ਨੂੰ ਡਟ ਕੇ ਮੁਕਾਬਲਾ ਕੀਤਾ। ਤੇ ਕੀ ਇਦਾਂ ਦੀ ਚੀਜ਼ਾਂ ਹੋ ਗਈਆਂ ਕਿ ਮੈਂ ਉਹਨਾਂ ਰਸਤਿਆਂ ਤੇ ਚੱਲ ਪਿਆ। ਜਿਵੇਂ ਇੱਕ ਗੁਰਬਾਣੀ ਦਾ ਮੈਂ ਕੋਟ ਪੜੂੰਗਾ, ਆਤਮ ਘਾਤੀ ਹੈ ਜਗਤ ਕਸਾਈ। ਇਹ ਗੁਰੂ ਅਮਰਦਾਸ ਜੀ ਨੇ ਲਿਖਿਆ ਹੋਇਆ ਗੁਰਬਾਣੀ ਦੇ ਵਿੱਚ ਕਿ ਜਿਹੜਾ ਇੱਕ ਆਤਮਘਾਤੀ ਹੈ ਉਹ ਇਕੱਲੇ ਆਪਣੇ ਆਪ ਨੂੰ ਨਹੀਂ ਮਾਰਦਾ, ਉਹ ਸੁਸਾਇਟੀ ਨੂੰ ਵੀ ਮਾਰਦਾ, ਉਹ ਸੁਸਾਇਟੀ ਦਾ ਵੀ ਖਾਤਮਾ ਕਰਦਾ ਇੱਕ ਤਰੀਕੇ ਨਾਲ। ਉਹ ਇਕੱਲਾ ਆਪਣੀ ਡੈਥ ਨਹੀਂ ਕਰ ਰਿਹਾ, ਉਹ ਸੁਸਾਇਟੀ ਦੀ ਵੀ ਡੈਥ ਕਰ ਰਿਹਾ। ਇੱਕ ਇਮਾਇਲ ਡੁਰਖੀਮ ਕਰਕੇ ਇੱਕ ਫਿਲਾਸਫਰ ਸੀਗਾ, ਫ੍ਰੈਂਚ ਫਿਲਾਸਫਰ ਸੀਗਾ, ਸੋਸ਼ੀਓਲੋਜਿਸਟ ਸੀਗਾ, ਜਿਹਨੇ ਕਈ ਸਾਲ ਪਹਿਲਾਂ 1800 ਸਦੀ ਦੇ ਵਿੱਚ ਜਿਹਨੇ ਇਹੀ ਗੱਲ ਕੀਤੀ ਸੀਗੀ ਕਿ ਜਿਹੜਾ ਸੁਸਾਈਡ ਹੈ that's not because of personal reason, it happens because of sociological factor, it happens because of the societal factor। ਕਦੀ ਵੀ ਮਤਲਬ ਬਹੁਤ ਵਾਰੀ ਆਪਾਂ ਇਹ ਸੁਣਦੇ ਹਾਂ, ਬਹੁਤ ਵਾਰੀ ਆਪਾਂ ਦੇਖਿਆ ਜਾਂਦਾ ਕਿ ਜਿਹੜਾ ਸੁਸਾਈਡ ਨੂੰ ਆਪਾਂ ਇਦਾਂ ਮੰਨਦੇ ਹਾਂ ਕਿ ਉਹ ਤਾਂ ਨਾ ਕਾਇਰਡ ਸੀਗਾ, ਉਹ ਤਾਂ ਮਤਲਬ ਇਦਾਂ ਸੀਗਾ, ਉਹ ਤਾਂ ਹੋ ਹੀ ਨਹੀਂ ਪਾਇਆ। ਇਹ ਕਿਹੋ ਜਿਹੇ ਬੰਦੇ ਨੇ, ਇਦਾਂ ਵੀ ਕੋਈ ਸੁਸਾਈਡ ਕਰਦਾ ਹੁੰਦਾ? ਜਿਹੜਾ ਸਾਡਾ ਕਾਰਨ ਇਹੀ ਹੈ ਤੁਹਾਨੂੰ ਦੱਸਣ ਦਾ ਕਿ that person actually goes through these situations। ਆਪਣੇ ਆਪ ਨੂੰ ਮਾਰਨਾ ਈਜ਼ੀ ਨਹੀਂ ਹੁੰਦਾ। ਜੇ ਮੈਂ ਤੁਹਾਨੂੰ ਕਹਾਂ ਹੁਣ ਯੂ ਲੀਪ ਅਪ ਫਰਮ ਚੌਥੀ ਮੰਜ਼ਿਲ ਤੋਂ ਛਲਾਂਗ ਮਾਰ ਦੋ, ਯੂ ਬੀ ਰੀਅਲੀ ਸਕੈਰਡ। ਤੁਹਾਨੂੰ ਲੱਗੇਗਾ ਕਿ ਇਹ ਮਤਲਬ ਯੂ ਵਿਲ ਬੀ ਰੀਅਲੀ ਸਕੈਰਡ। ਤਾਂ ਕਿਹੜੀ ਇਦਾਂ ਦੀ ਚੀਜ਼ ਹੈ ਜਿਹੜੀ ਮੈਨੂੰ ਮਜਬੂਰ ਕਰਦੀਆਂ ਨੇ? ਤੇ ਕੁਝ ਫੈਕਟਰਸ ਨੇਗੇ ਜਿਹੜੇ ਮਤਲਬ ਮੈਨੂੰ ਕਿਤੇ ਨਾ ਕਿਤੇ ਮਜਬੂਰ ਕਰਦੇ ਨੇ ਟੂ ਟੇਕ ਦੈਟ ਸਟੈਪ, ਟੂ ਗੋ ਬਿਯੋਂਡ ਦੈਟ ਮਾਈ ਬਾਇਓਲੋਜੀਕਲ ਟੈਂਡੈਂਸੀ ਜੋ ਮੈਨੂੰ ਕਹਿੰਦੀ ਹੈ ਮੈਂ ਆਪਣਾ ਨੂੰ ਪ੍ਰੋਟੈਕਟ ਕਰਾਂ, ਮੈਂ ਆਪਣੇ ਕਿਸੇ ਹਾਰਮ ਨੂੰ ਬਚਾਵਾਂ। ਕਿਹੜੀ ਇਹ ਕੁਝ ਇਦਾਂ ਦੇ ਫੈਕਟਰਸ ਨੇਗੇ ਜੋ ਮੈਨੂੰ ਐਕਚੁਅਲੀ ਕਿਤੇ ਨਾ ਕਿਤੇ ਐਗਰੀਵੇਟ ਕਰਦੇ ਨੇ। ਸੋ ਬਹੁਤ ਵਾਰੀ ਮੈਨੂੰ ਲੋਕੀ ਪੁੱਛਦੇ ਨੇ ਕਿ ਜਿਹੜੀ ਆਪਣੀ ਸਿਚੁਏਸ਼ਨਸ ਹੈ ਕੈਨ ਦੇ ਬੀ ਇੰਪਰੂਵ। ਜਿੱਦਾਂ ਮਹਿਤਾਬ ਨੇ ਦੱਸਿਆ ਕਿ ਦੇਰ ਆਰ ਸਰਟਨ ਐਲੀਮੈਂਟਸ ਜੋ ਆਪਾਂ ਨੂੰ ਮਿਲੇ ਹੋਏ ਨੇ, ਆਪਾਂ ਨੂੰ ਮਤਲਬ ਇੱਕ ਤਰੀਕੇ ਨਾਲ ਬੜੀ ਵਧੀਆ ਚੀਜ਼ ਹੈ ਕਿ ਆਪਾਂ ਨੂੰ ਸਿੱਖੀ ਦੇ ਵਿੱਚ ਕੁਛ ਇਦਾਂ ਦੀ ਚੀਜ਼ਾਂ ਨੇਗੀਆਂ ਜੋ ਆਪਾਂ ਨੂੰ ਮਿਲੀਆਂ ਹੋਈਆਂ ਨੇਗੀਆਂ, ਜੋ ਆਪਾਂ ਕਈ ਵਾਰੀ ਉਹਨਾਂ ਦਾ ਨਹੀਂ ਮਤਲਬ ਆਪਾਂ ਧਿਆਨ ਨਹੀਂ ਦੇ ਪਾਉਂਦੇ। ਵੀ ਆਰ ਸੋ ਬਿਜ਼ੀ ਇਨ ਅਵਰ ਲਾਈਫ, ਵੀ ਆਰ ਸੋ ਬਿਜ਼ੀ ਇਨ ਰਨਿੰਗ ਆਫਟਰ ਬ੍ਰੈਡਸ ਕਿ ਆਪਾਂ ਚੀਜ਼ਾਂ ਨੂੰ ਧਿਆਨ ਨਹੀਂ ਦੇ ਪਾਉਂਦੇ। ਬਟ ਇਹ ਐਕਚੁਅਲੀ ਗੁਰਬਾਣੀ ਦੇ ਵਿੱਚ ਚੀਜ਼ਾਂ ਦਿੱਤੀਆਂ ਹੋਈਆਂ ਨੇ, ਇਹ ਗੁਰੂਆਂ ਨੇ ਪਰਤਾਈਆਂ ਹੋਈਆਂ ਨੇਗੀਆਂ। ਇਹ ਗੁਰਬਾਣੀ ਦੇ ਵਿੱਚ ਹਰ ਚੀਜ਼ ਦਾ ਮਤਲਬ ਹੈ। ਸੋ ਦੈਟ ਇਜ਼ ਸਮਥਿੰਗ ਦੈਟ ਵੀ ਨੀਡ ਟੂ ਅੰਡਰਸਟੈਂਡ। ਗੁੱਡ ਜੀ, ਨੈਕਸਟ ਸਲਾਈਡ ਪਲੀਜ਼। ਥੈਂਕ ਯੂ। ਸੋ ਕਈ ਵਾਰ ਲੋਕੀ ਪੁੱਛਦੇ ਨੇ ਕਿ ਆਪਾਂ ਪ੍ਰੀਵੈਂਟ ਕਿੱਦਾਂ ਕਰ ਸਕਦੇ ਹਾਂ, ਕਿੱਦਾਂ ਰੋਕ ਸਕਦੇ ਹਾਂ, ਖੁਦਕੁਸ਼ੀਆਂ ਕਿਸ ਤਰੀਕੇ ਨਾਲ ਰੋਕ ਸਕਦੇ ਹਾਂ, ਡਿਪਰੈਸ਼ਨ ਕਿਸ ਤਰੀਕੇ ਨਾਲ ਰੋਕ ਸਕਦੇ ਹਾਂ। ਮੈਂ ਪਰਸਨਲੀ ਕੀਪਿੰਗ ਅ ਜਰਨਲ, ਲੈਟਰ ਰਾਈਟਿੰਗ ਨੂੰ ਮੈਂ ਬਹੁਤ ਬਿਲੀਵ ਕਰਦਾ। ਮੈਂ ਤੁਹਾਨੂੰ ਕੁਝ ਛੋਟੇ ਜਿਹੇ ਮਤਲਬ ਇਹ ਬੜੇ ਲਾ ਲਓ ਕਿ ਟਿਪ ਨੇਗੇ, ਮੈਨੂੰ ਟਿਪ ਹੀ ਕਹੂੰਗਾ, ਯੂ ਕੈਨ ਟੇਕ ਵਿਦ ਯੂ ਟੇਕ ਬੈਕ ਟੂ ਯੂਰ ਹੋਮ ਨਾਓ। ਤਾਂ ਤੁਸੀਂ ਆਪਣੇ ਨਾਲ ਲੈ ਕੇ ਜਾ ਸਕਦੇ ਹੋ ਇਸ ਚੀਜ਼ ਨੂੰ। ਐਂਡ ਇਹਦੇ ਵਿੱਚ ਕੀ ਹੈ ਕਿ ਤੁਸੀਂ ਯੂ ਕੈਨ ਕੀਪ ਡਾਇਰੀਜ਼, ਯੂ ਕੈਨ ਕੀਪ ਰਾਈਟਿੰਗ ਇਵੈਂਟਸ। ਕਈ ਵਾਰੀ ਕੀ ਹੁੰਦਾ ਕਿ ਜਦੋਂ ਵੀ ਆਪਾਂ ਚੀਜ਼ਾਂ ਨੂੰ ਜਦੋਂ ਸੋਚਦੇ ਆ ਮਨ ਦੇ ਵਿੱਚ, ਉਹ ਇੱਕ ਮੈਸ ਜਿਹਾ ਬਣ ਜਾਂਦਾ, ਉਹ ਇੱਕ ਗੁੰਝਲਾਂ ਜਿਹੀਆਂ ਬਣ ਜਾਂਦੀਆਂ ਨੇਗੀਆਂ। ਤੁਸੀਂ ਹਰ ਵਾਰ ਉਹ ਪਿਕਚਰ ਦੇਖੀ ਹੋਣੀ, ਇੱਕ ਥਾਟ ਆਇਆ, ਕਿਉਂਕਿ ਜਦੋਂ ਵੀ ਥਾਟਸ ਆਉਂਦੇ ਨੇ ਦੇ ਆਰ ਬੇਸਿਕਲੀ ਸਟ੍ਰੀਮ ਆਫ ਥਾਟ। ਇੱਕ ਥਾਟ ਆਇਆ, ਇੱਕ ਨੈਟਵਰਕ ਹੈ, ਉਹਨੇ ਇੱਕ ਨੂੰ ਪਕੜਨਾ, ਉਹਨੇ ਦੂਜੇ ਨੂੰ ਪਕੜਨਾ, ਤੀਜੇ ਨੂੰ ਪਕੜਨਾ, ਉਹ ਗੁੰਝਲ ਜੀ ਬਣ ਜਾਏਗੀ। The moment you put your words onto writing on a paper, then definitely it will help you। ਉਹਦੀ ਆਰਗੇਨਾਈਜੇਸ਼ਨ ਅੱਛੀ ਹੋਏਗੀ, ਤੁਹਾਨੂੰ ਚੀਜ਼ਾਂ ਅੱਛੀਆਂ ਮਤਲਬ ਮਿਲਣਗੀਆਂ। ਬਹੁਤ ਵਾਰੀ ਸੀਬੀਟੀ ਦੇ ਵਿੱਚ ਇੱਕ ਥੈਰੇਪੀ ਹੁੰਦੀ ਹੈ ਜਿਹਦੇ ਵਿੱਚ ਮੈਂ ਆਪਣੇ ਪੇਸ਼ੈਂਟਸ ਨੂੰ ਡੈਫੀਨਿਟਲੀ ਸੁਜੈਸਟ ਕਰਨਾ ਕਿ ਜਦੋਂ ਵੀ ਇਹ ਹੋਮਵਰਕ ਕਰਕੇ ਆਓ ਤਾਂ ਮੈਨੂੰ ਲਿਖ ਕੇ ਲੈ ਕੇ ਆਓ ਵੀ ਕੀ ਤੁਹਾਨੂੰ ਮਹਿਸੂਸ ਹੋ ਰਿਹਾ ਹੈ। ਕਿਉਂਕਿ ਕਈ ਵਾਰੀ when they are not able to tell, when they are not able to ਕਿ ਮਤਲਬ ਕਈ ਵਾਰੀ ਦੱਸ ਨਹੀਂ ਪਾਉਂਦੇ ਵੀ ਉਹਨਾਂ ਨੂੰ ਕੀ ਮਹਿਸੂਸ ਹੋ ਰਿਹਾ ਹੈ, ਕੀ ਚੀਜ਼ਾਂ ਮਹਿਸੂਸ ਹੋ ਰਹੀਆਂ ਨੇ। ਤੇ ਜਦੋਂ ਆਪਾਂ ਲਿਖਦੇ ਹਾਂ ਬਹੁਤ ਹੱਦ ਤੱਕ ਚੀਜ਼ਾਂ ਆਪਾਂ ਨੂੰ ਬੜਾ ਇੱਕ ਮਤਲਬ ਬਹੁਤ ਜਾਣਨ ਨੂੰ ਮੈਂ ਦੇਖਿਆ ਕਿ ਇਟ ਰੀਅਲੀ ਹੈਲਪਸ ਯੂ ਅ ਲੋਟ। ਤੁਹਾਡੇ ਐਕਸਪੀਰੀਅੰਸ ਜੋ ਤੁਸੀਂ ਪਾਉਂਦੇ ਹੋ। ਸੈਕੰਡ, ਸਿਸਟਮੈਟਿਕ ਅਸੈਸਮੈਂਟ ਆਫ ਅਲਟਰਨੇਟਿਵ। ਅੱਛਾ, ਹੁਣ ਜੇ ਦੁੱਖ ਹੈ, ਗੁੱਸਾ ਆਇਆ, ਤਾਂ ਕੀ ਹੋਰ ਮੈਂ ਕੀ ਕਰ ਸਕਦਾ, ਇਸ ਤੋਂ ਇਲਾਵਾ ਕੀ ਕਰ ਸਕਦਾ ਮੈਂ? ਅੱਛਾ, ਜੇ ਮੈਂ ਚਲੋ ਮੈਨੂੰ ਪਤਾ ਔਖਾ ਬਹੁਤ ਹੈ ਉਸ ਟਾਈਮ ਜਦੋਂ ਇਹ ਚੀਜ਼ਾਂ ਹੁੰਦੀਆਂ ਨੇਗੀਆਂ, ਇਸ ਬਾਰੇ ਵੀ ਸੋਚਣਾ ਬੜਾ ਔਖਾ ਹੈ, ਪਰ ਇਸ ਤੋਂ ਇਲਾਵਾ ਮੈਂ ਕੀ ਕਰ ਸਕਦਾ, ਹੋਰ ਕੀ ਹੋ ਸਕਦਾ ਹੈ? ਇੱਕ ਵਾਰੀ ਉਹਦੇ ਬਾਰੇ ਟਰਾਈ ਕਰਕੇ ਦੇਖੋ। ਐਕਸੈਪਟਿੰਗ ਅ ਡਿਫਿਕਲਟ ਇਮੋਸ਼ਨ। ਜਦੋਂ ਵੀ ਆਪਾਂ ਮਤਲਬ when we are not able to accept a difficult emotion, ਕਈ ਵਾਰੀ ਆਪਾਂ ਵੀ engage in drug use, alcohol abuse, ਆਪਾਂ ਚੀਜ਼ਾਂ ਤੋਂ ਭੱਜਣ ਦੀ we cope up with different ਜਿਹੜੇ ਹੈਲਥਿਸ ਬਿਹੇਵੀਅਰ ਹੁੰਦੇ ਨੇ, ਰਿਸਕ ਟੇਕਿੰਗ ਬਿਹੇਵੀਅਰਸ ਹੁੰਦੇ ਨੇ, ਕਈ ਵਾਰੀ ਆਪਾਂ ਉਹਨਾਂ ਦੇ ਵਿੱਚ ਇੰਡਲਜ ਹੋ ਜਾਂਦੇ ਹਾਂ। ਉਸ ਤੋਂ ਬਾਅਦ ਹੈਲਦੀ ਡਾਈਟ ਐਂਡ ਐਕਸਰਸਾਈਜ਼ਿੰਗ, ਇਹ ਬੜੀ ਇੰਪੋਰਟੈਂਟ ਹੈ ਕਿਉਂਕਿ ਇਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਤੁਹਾਡਾ ਇੰਪੈਕਟ ਹੈ ਸਭ ਤੋਂ ਜ਼ਿਆਦਾ ਤੁਹਾਡੀ ਬੋਡੀ ਤੇ ਹੁੰਦਾ, ਤੁਹਾਡੀ ਡਾਈਟ ਤੇ ਹੁੰਦਾ। ਜੇ ਆਪਾਂ ਇੱਕ ਚੀਜ਼ ਨੂੰ ਮਤਲਬ ਥੋੜਾ ਜਿਹਾ ਪਕੜ ਲਿਆ, ਬਹੁਤ ਹੱਦ ਤੱਕ ਕਈ ਵਾਰੀ ਚੀਜ਼ਾਂ ਆਪਣੇ ਆਪ ਹੀ ਸਿੱਧੀਆਂ ਹੋ ਜਾਂਦੀਆਂ ਨੇ।
ਸੋ ਆਈ ਨੋ ਦਿਸ ਇਜ਼ ਵੈਰੀ ਬੜਾ ਮਿਨੀਮਲ ਜਿਹਾ ਪੁਆਇੰਟ ਹੈ, ਬਟ ਇਹ ਇਟਸ ਵੈਰੀ ਇੰਪੋਰਟੈਂਟ। ਕਨੈਕਟਿੰਗ ਟੂ ਅਦਰਸ, ਲੋਕਾਂ ਦੀ ਹੈਲਪ ਲਓ ਜਿੰਨਾ ਹੋ ਸਕੇ। ਟਾਕ ਟੂ ਪੀਪਲ, ਦੇਰ ਸੋ ਮੈਨੀ ਹੌਟਲਾਈਨ, ਦੇਰ ਸੋ ਮੈਨੀ ਕਈ ਸਾਰੀ ਹੌਟਲਾਈਨਸ ਵਰਕਿੰਗ ਨੇਗੀਆਂ, ਸਪੈਸ਼ਲੀ ਵੈਸਟ ਦੇ ਵਿੱਚ ਬਹੁਤ ਜ਼ਿਆਦਾ ਇਫੈਕਟਿਵ ਹੈ। ਟੇਕ ਹੈਲਪ ਫਰਮ ਦੈਮ। ਫੈਮਿਲੀ ਦੇ ਵਿੱਚ ਕੋਈ ਮੈਂਬਰ ਹੈ, ਡਿਸਕਸ। ਜੇ ਤੁਸੀਂ ਆਪਣੇ ਆਪ ਨੂੰ ਬਚਾ ਸਕਦੇ ਹੋ, ਜੇ ਤੁਸੀਂ ਆਪਣੇ ਆਪ ਨੂੰ ਰੋਕ ਸਕਦੇ ਹੋ, ਤੁਸੀਂ ਇਹ ਲਗਾਓ ਕਿ ਜੇ ਤੁਸੀਂ ਆਪਣੇ ਆਪ ਨੂੰ ਮਾਰ ਰਹੇ ਹੋ, ਤੁਸੀਂ ਆਪਣੇ ਆਪ ਨੂੰ ਨਹੀਂ ਮਾਰ ਰਹੇ, ਤੁਸੀਂ ਆਪਣੀ ਫੈਮਿਲੀ ਨੂੰ ਵੀ ਮਾਰ ਰਹੇ ਹੋ। ਜਿਹੜਾ ਉਹਦਾ ਰਿਪਲ ਇਫੈਕਟ ਹੋਏਗਾ, ਜਿਹੜਾ ਉਹਦਾ ਆਫਟਰ ਇਫੈਕਟ ਹੋਏਗਾ, ਉਹ ਬੜਾ ਡਿਫਿਕਲਟ ਹੋਏਗਾ। ਉਹ ਕਿਤੇ ਨਾ ਕਿਤੇ ਕਈ ਵਾਰੀ ਜੇ ਮੈਂ ਕੋਈ ਸਟੈਪ ਚੱਕਦਾ, ਉਹ ਕਿਤੇ ਨਾ ਕਿਤੇ ਕਿਸੇ ਬੰਦੇ ਲਈ ਮੋਡਲਿੰਗ ਵੀ ਹੋ ਸਕਦੀ ਹੈ। ਮੇਰੇ ਘਰ ਦੇ ਵਿੱਚ ਅਗਲਾ ਬੰਦਾ ਵੀ ਉਸ ਚੀਜ਼ ਨੂੰ ਪਕੜ ਸਕਦਾ। ਬਹੁਤ ਵਾਰੀ ਜੋ ਦੇਖਿਆ ਗਿਆ ਹੈ, ਬਹੁਤ ਵਾਰੀ ਜੋ ਇਹ ਚੀਜ਼ ਦੇਖੀ ਗਈ ਹੈ ਕਿ ਮਤਲਬ ਇਹ ਬੜਾ ਦੇਖਿਆ ਗਿਆ ਕਿ ਜਿਹੜੇ ਘਰ ਦੇ ਵਿੱਚ ਸੁਸਾਈਡ ਹੁੰਦੀ ਹੈ, ਬਹੁਤ ਵਾਰ ਚਾਂਸਿਸ ਹੁੰਦੇ ਨੇਗੇ ਕਿ ਉਹਦੇ ਘਰ ਦੇ ਵਿੱਚ ਉਸੇ ਘਰ ਦੇ ਵਿੱਚ ਹੋਰ ਸੁਸਾਈਡ ਹੋਣ ਦੇ ਬਹੁਤ ਵਾਰ ਚਾਂਸਿਸ ਹੁੰਦੇ ਨੇ। ਮੈਂ ਕਈ ਫਾਰਮਰਸ ਨਾਲ ਕੰਮ ਕੀਤਾ ਜਿਨ੍ਹਾਂ ਦੇ ਫਾਦਰਸ ਨੇ, ਜਿਨ੍ਹਾਂ ਦੇ ਫੋਰ ਫਾਦਰਸ ਨੇ, ਜੇ ਕਦੀ ਸੁਸਾਈਡ ਕੀਤੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹੀ ਚਾਰ ਹੈ, ਤਾਂ ਮੇਰੇ ਲਈ ਵੀ ਬੜਾ ਈਜ਼ੀ ਚਾਰ ਹੈ। ਸੋ ਦੈਟ ਯੂ ਨੀਡ ਟੂ ਅੰਡਰਸਟੈਂਡ ਕਿ ਵੀ ਕਨੈਕਟ ਟੂ ਅਦਰਸ, ਕਨੈਕਟ ਕਰੋ ਜਿੰਨਾ ਹੋ ਸਕੇ। ਆਪਣੀ ਜਿਹੜੀ ਸੈਲਫ ਟਾਕ ਹੈ, ਮੈਂ ਕੋਈ ਕੰਮ ਦਾ ਨਹੀਂ, ਜਿਵੇਂ ਆਕਾਂक्षा ਨੇ ਦੱਸਿਆ ਕਿ ਜਿਹੜੀ ਸੈਲਫ ਬਲੇਮ ਹੈ, ਸੈਲਫ ਕ੍ਰਿਟਿਸਿਜ਼ਮ ਹੈ ਡਿਪਰੈਸ਼ਨ ਦੇ ਵਿੱਚ, ਉਹਨੂੰ ਟਰਾਈ ਕਰੋ ਕਿ ਕਿਸ ਤਰੀਕੇ ਨਾਲ ਆਪਾਂ ਬਦਲ ਸਕੀਏ। ਆਪਣੀ ਜਿਹੜੇ ਨੈਗੇਟਿਵਸ ਨੇ, ਸੈਲਫ ਨੈਗੇਟਿਵਸ ਨੇ ਜਿਹੜੇ ਆਪਾਂ ਦਿੰਦੇ ਹਾਂ, ਉਹ ਤੂੰ ਤਾਂ ਨਲਾਇਕ ਹੈ, ਤੇਰੇ ਤੋਂ ਤਾਂ ਕੁਝ ਹੋ ਹੀ ਨਹੀਂ ਸਕਦਾ, ਮੈਂ ਤਾਂ ਜ਼ਿੰਦਗੀ ਦੇ ਵਿੱਚ ਕਰ ਹੀ ਨਹੀਂ ਸਕਦਾ, ਮੇਰੇ ਤੋਂ ਤਾਂ ਕੁਝ ਕਰ ਹੀ ਨਹੀਂ ਪਾਉਂਗਾ ਮੈਂ। ਸੋ ਉਹਨਾਂ ਚੀਜ਼ ਨੂੰ ਮਤਲਬ ਇਹਨੂੰ ਕਰਕੇ ਦੇਖੋ। ਐਕਟੀਵਿਟੀ ਸ਼ਡਿਊਲਿੰਗ, ਅੱਜ ਕੱਲ੍ਹ ਮੇਰੇ ਕੋਲ ਜ਼ਿਆਦਾਤਰ ਜਿੰਨੇ ਵੀ ਕਲਾਇੰਟਸ ਆ ਰਹੇ ਨੇ, ਉਹ ਇਹੀ ਮਤਲਬ ਕਹਿੰਦੇ ਨੇ ਕਿ ਅਸੀਂ ਨਾ ਆਪਣਾ ਸ਼ਡਿਊਲ ਨਹੀਂ ਬਣਾ ਪਾ ਰਹੇ ਬਿਕਾਜ਼ ਆਫ ਕੋਵਿਡ। ਅਸੀਂ ਘਰੋਂ ਕੰਮ ਕਰ ਰਹੇ ਹਾਂ, ਸਾਨੂੰ ਸਮਝ ਨਹੀਂ ਆ ਰਿਹਾ, ਵੀ ਫੀਲ ਵੈਰੀ ਡਿਪਰੈਸਡ, ਵੀ ਫੀਲ ਵੈਰੀ ਐਂਸ਼ੀਅਸ, ਵੀ ਫੀਲ ਵੈਰੀ ਸੁਸਾਈਡਲ। ਤਾਂ ਕਿੱਦਾਂ ਕਰੀਏ? ਸ਼ਡਿਊਲ ਬਣਾਉਣ ਦੀ ਕੋਸ਼ਿਸ਼ ਕਰੋ। ਬਹੁਤ ਵਾਰ ਇਦਾਂ ਹੋਵੇ ਕਿ ਮਤਲਬ ਇਹਨੂੰ ਆਪਣੇ ਆਪ ਨੂੰ ਜਿਹੜਾ ਸ਼ਡਿਊਲਿੰਗ ਹੈ ਉਹ ਬੜੀ ਹੈਲਪ ਕਰਦੀ ਹੈ। ਜਦੋਂ ਤੁਸੀਂ ਟਾਈਮ ਟੇਬਲ ਬਣਾਉਂਦੇ ਹੋ, ਆਈ ਨੋ ਇਟ ਸਾਊਂਡਸ ਵੈਰੀ ਰੋਬੋਟਿਕ, ਪਰ ਕਈ ਵਾਰੀ ਇਹ ਛੋਟੀ ਛੋਟੀ ਚੀਜ਼ਾਂ ਨੇਗੀਆਂ ਜੋ ਬੰਦੇ ਨੂੰ ਬੜੀ ਹੈਲਪ ਕਰਦੀਆਂ ਨੇਗੀਆਂ। ਉਸ ਤੋਂ ਬਾਅਦ ਮਾਈਂਡਫੁਲਨੈਸ ਬਰੀਥਿੰਗ ਐਕਸਰਸਾਈਜ਼ਸ। ਕਈ ਵਾਰੀ ਜਿਹੜੀ ਬਰੀਥਿੰਗ ਐਕਸਰਸਾਈਜ਼ਸ ਨੇਗੀਆਂ, ਕਈ ਵਾਰੀ ਜਿਹੜੀ ਮਤਲਬ ਕਿ ਨਾਮ ਹੈ, ਬਹੁਤ ਸਾਰੀ ਇਦਾਂ ਦੀ ਚੀਜ਼ਾਂ ਨੇਗੀਆਂ ਦਿਟ ਵੇਰੀ ਹੈਲਪ ਯੂ ਅਲੋਟ। ਮਾਈਂਡਫੁਲਨੈਸ ਐਕਸਰਸਾਈਜ਼ਸ ਹੋ ਗਈਆਂ, ਜਿਵੇਂ ਮਹਿਤਾਬ ਨੇ ਦੱਸਿਆ ਕਿ ਜਿਵੇਂ ਗੁਰਮਤਿ ਸੰਗੀਤ ਹੋ ਗਿਆ, ਬਹੁਤ ਹੈਲਪ ਕਰਦਾ ਹੈ। ਮੈਂ ਕਿੰਨੇ ਸਾਰੇ ਆਪਣੇ ਪੇਸ਼ੈਂਟਸ ਨੂੰ ਦੇਖਿਆ ਜਿਹੜੇ ਐਡਿਕਟ ਸੀਗੇ, ਜਿਹੜੇ ਐਂਜ਼ਾਈਟੀ ਜਿਨ੍ਹਾਂ ਨੂੰ ਸੀਗੀ, ਜਿਨ੍ਹਾਂ ਨੂੰ ਪੈਨਿਕ ਅਟੈਕ ਆਉਂਦੇ ਸੀਗੇ, ਵੈਨ ਦੇ ਇੰਡਲਜ ਇਨਟੂ ਗੁਰਮਤਿ ਸੰਗੀਤ, ਇਟ ਰੀਲੀ ਹੈਲਪਸ them a lot। ਬਹੁਤ ਹੈਲਪ ਕਰਦਾ, ਤੁਹਾਨੂੰ ਬੜਾ ਸੂਟ ਕਰਦਾ, ਤੇ ਇਟ ਕੈਨ ਰੀਲੀ ਇਟ ਕੈਨ ਵਰਕ ਲਾਈਕ ਅ ਵੰਡਰ। ਉਸ ਤੋਂ ਬਾਅਦ ਸਾਈਕੋਲੋਜੀਕਲ ਫਰਸਟ ਏਡ, ਇਹਦੇ ਬਾਰੇ ਮੈਂ ਥੋੜਾ ਦੱਸਣਾ ਚਾਹੂੰਗਾ। ਜਿਵੇਂ ਤੁਸੀਂ ਇੱਕ ਫਿਜ਼ੀਕਲ ਫਰਸਟ ਏਡ ਬਾਰੇ ਸੁਣਿਆ ਹੋਣਾ ਕਿ ਜਦੋਂ ਕੋਈ ਐਮਰਜੈਂਸੀ ਹੁੰਦੀ ਆ, ਆਪਾਂ ਉਸ ਟਾਈਮ ਤੇ ਬੰਦੇ ਦੇ ਜ਼ਖਮ ਉੱਤੇ ਇੱਕ ਪੱਟੀ ਲਗਾਉਂਦੇ ਆ, ਮਲਮ ਮਲਦੇ ਆ। ਉਦਾਂ ਇੱਕ ਸਾਈਕੋਲੋਜੀਕਲ ਫਰਸਟ ਏਡ ਹੈ ਜੋ ਆਪਾਂ ਉਸ ਬੰਦੇ ਨੂੰ ਸਪੋਰਟ ਪ੍ਰੋਵਾਈਡ ਕਰਦੇ ਆ ਵੈਨ ਇਨ ਨੀਡ। ਜਦੋਂ ਵੀ ਕੋਈ ਇਦਾਂ ਦੀ ਸਾਈਕੋਲੋਜੀਕਲ ਇਮਰਜੈਂਸੀ ਹੁੰਦੀ ਹੈ, ਉਸ ਟਾਈਮ ਤੇ ਤੁਸੀਂ ਉਸ ਬੰਦੇ ਨੂੰ ਪ੍ਰੋਵਾਈਡ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਨੂੰ ਵੀ ਹੈਵ ਟੂ ਬੀ ਅ ਟ੍ਰੇਨਡ ਸਾਈਕੋਲੋਜਿਸਟ। ਅਸੀਂ ਤਾਂ ਬਸ ਏਦਾਂ ਹੀ ਡਿਗਰੀਆਂ ਲਈਆਂ ਹੋਈਆਂ ਨੇਗੀਆਂ, ਪਰ ਐਕਚੁਅਲ ਹੀਰੋਸ ਤਾਂ ਤੁਸੀਂ ਹੋ ਜਿਹੜੇ ਉਹਨਾਂ ਦੇ ਲਾਈਫ ਦੇ ਵਿੱਚ। ਸੋ ਇਟਸ ਵੈਰੀ ਇੰਪੋਰਟੈਂਟ ਫॉर ਅਸ ਟੂ ਅੰਡਰਸਟੈਂਡ ਕਿ ਜ਼ਰੂਰੀ ਨਹੀਂ ਹੈ ਕਿ ਇਕੱਲਾ ਮਤਲਬ ਆਪਾਂ ਨੂੰ ਟ੍ਰੇਨ ਹੋਣਾ ਪਏਗਾ। ਸਾਈਕੋਲੋਜੀਕਲ ਫਰਸਟ ਏਡ ਕੀ ਹੈ? 5 ਚੀਜ਼ਾਂ ਆਉਂਦੀਆਂ ਨੇਗੀਆਂ। ਇੱਕ ਤਾਂ ਤੁਸੀਂ ਉਸ ਬੰਦੇ ਨੂੰ ਸਪੋਰਟ ਪ੍ਰੋਵਾਈਡ ਕਰਨੀ ਹੈ, ਉਹਨੂੰ ਇਹ ਨਹੀਂ ਕਹਿਣਾ ਓਏ ਤੂੰ ਕੀ ਸੋਚੀ ਜਾਂਦਾ, ਓਏ ਤੂੰ ਕੀ ਗੱਲਾਂ ਕਰੀ ਜਾਂਦਾ, ਐਦਾਂ ਥੋੜੀ ਹੁੰਦਾ। ਆਪਾਂ ਤਾਂ ਪੰਜਾਬੀ ਆ, ਆਪਾਂ ਨੂੰ ਥੋੜੀ ਏਦਾਂ ਦਾ ਹੁੰਦਾ। ਮੈਂ ਇੱਕ ਪਿੰਡ 'ਚ ਗਿਆ, ਉੱਥੇ ਮੈਨੂੰ ਇੱਕ ਬੰਦਾ ਸੀਗਾ, ਤੇ ਉਹ ਕਹਿੰਦਾ ਅਸੀਂ ਤਾਂ ਜੱਟ ਆ, ਸਾਨੂੰ ਨਹੀਂ ਕੁਝ ਹੁੰਦਾ, ਇਹ ਤਾਂ ਏਦਾਂ ਹੀ ਗੱਲਾਂ ਮਾਰਦੇ ਨੇ, ਇਹ ਤਾਂ ਗੋਰਿਆਂ ਦੀ ਗੱਲਾਂ ਨੇਗੀਆਂ, ਸਾਨੂੰ ਨਹੀਂ ਏਦਾਂ ਕੁਝ ਹੁੰਦਾ। ਸੋ ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਮਤਲਬ ਕਿ ਇੱਕ ਤਰੀਕੇ ਨਾਲ ਕਿ ਵੀ ਕੈਨ ਐਕਚੁਅਲੀ ਸਟਾਪ ਦ ਪਰਸਨ। ਆਪਾਂ ਜੇ ਉਸ ਬੰਦੇ ਨੂੰ ਉਸ ਟਾਈਮ ਤੇ ਜੇ ਸਪੋਰਟ ਪ੍ਰੋਵਾਈਡ ਕਰਵਾਉਂਗੇ, ਇੱਕ ਕਨੈਕਟਡਨੈਸ ਦੇਵਾਂਗੇ ਕਿ ਮੈਂ ਹੈਗਾ, ਜੇ ਮੈਂ ਮਤਲਬ ਇੱਕ ਤਰੀਕੇ ਨਾਲ ਮੈਂ ਤੇਰੇ ਨਾਲ ਖੜਾ, ਕੁਝ ਨਹੀਂ ਹੁੰਦਾ, ਜੋ ਤੈਨੂੰ ਹੈ ਤੂੰ ਮੈਨੂੰ ਦੱਸ ਸਕਦਾ। ਇਹ ਬੜਾ ਮਤਲਬ ਹੈਲਪ ਕਰਦਾ। ਮੈਂ ਤੁਹਾਡੇ ਨਾਲ ਇੱਕ ਐਕਸਪੀਰੀਅੰਸ ਸ਼ੇਅਰ ਕਰਦਾ। when I was working with the farmers of Punjab and Telangana and Maharashtra, ਤਾਂ ਅਸੀਂ ਉੱਥੇ ਪੀਅਰ ਸਪੋਰਟ ਵੋਲੰਟੀਅਰਿਜ਼ਮ ਇੱਕ ਸਪੋਰਟ ਸਿਸਟਮ ਅਸੀਂ ਮਤਲਬ ਕਰਦੇ ਸੀਗੇ। ਜਿਹੜੇ ਮਤਲਬ ਪਿੰਡਾਂ ਦੇ ਬੱਚੇ ਹੁੰਦੇ ਨੇ, ਜਿਵੇਂ ਤੁਸੀਂ ਯੂਥ ਹੋ, ਤੁਹਾਡੇ ਵਿੱਚੋਂ ਕਈ ਸਾਰੇ ਜਿਹੜੇ ਮਤਲਬ ਇਹਨੂੰ ਯੰਗ ਐਡਲਟਸ ਹੈਗੇ, ਅਸੀਂ ਉਹਨਾਂ ਨੂੰ ਟ੍ਰੇਨ ਕਰਦੇ ਸੀ ਸੋ ਦੈਟ ਉਹ ਆਪਣੇ ਜਿਹੜੇ ਮਤਲਬ ਐਲਡਰ ਪੋਪੂਲੇਸ਼ਨ ਹੈ ਜਾਂ ਜਿਹੜਾ ਬੰਦਾ ਡਿਸਟ੍ਰੈਸਡ ਹੈ, ਉਹਨੂੰ ਕਿਤੇ ਨਾ ਕਿਤੇ ਹੈਲਪ ਕਰ ਪਾਣ। ਤੇ ਉਸੇ ਦੌਰਾਨ ਮੇਰੇ ਇੱਕ ਪੀਐਸਵੀ ਨੇ ਮਤਲਬ ਹੀ ਕੇਮ ਅਕ੍ਰੋਸ ਵਨ ਫਾਰਮਰ ਨੂੰ, ਜਿਹਨੇ ਬਿਲਕੁਲ ਉਹਦੇ ਜਿਹੜੇ ਡਿਪਰੈਸਿਵ ਸਿੰਪਟਮ ਸੀ ਉਹ ਕਲੀਅਰ ਸੀਗੇ, ਸੌਫਟ ਸਾਈਨ ਸੀਗੇ। ਉਹਨੇ ਅਟੈਂਪਟ ਵੀ ਮਤਲਬ ਕਰਤਾ, ਮਤਲਬ ਇੱਕ ਵਾਰ ਅਟੈਂਪਟ ਵੀ ਕੀਤਾ ਸੀ ਉਹਨੇ, ਜੋ ਕਿ ਸਕਸੈਸਫੁਲ ਨਹੀਂ ਹੋ ਪਾਇਆ। ਤਾਂ ਉਹਦੇ ਕਰਕੇ ਫਿਰ ਉਹਨਾਂ ਨੇ ਕੀ ਨਾਮ ਹੈ, ਸੋ ਪੀਐਸਵੀ ਨੇ ਕੀ ਕੀਤਾ ਕਿ ਉਹਨੂੰ ਸਿਰਫ ਗੁਰਦੁਆਰੇ ਲੈ ਕੇ ਜਾਂਦੀ ਸੀ। ਉਹ ਬੜਾ ਰੈਜ਼ਿਸਟੈਂਟ ਸੀਗਾ, ਉਹ ਥੈਰੇਪੀ ਵੀ ਨਹੀਂ ਲੈਣਾ ਚਾਹੁੰਦਾ ਸੀ। ਉਹ ਕਹਿੰਦਾ ਕੁੜੀਏ ਤੈਨੂੰ ਕੀ ਪਤਾ, ਮੈਨੂੰ ਜ਼ਿਆਦਾ ਪਤਾ ਲਾਈਫ ਦਾ, ਤੂੰ ਮੈਨੂੰ ਕੀ ਦੱਸੇਂਗੀ। ਸੋ ਉਸ ਤਰੀਕੇ ਨਾਲ ਉਹ ਰੈਜ਼ਿਸਟੈਂਟ ਸੀਗਾ। ਪਰ ਦੈਨ ਕਿਤੇ ਨਾ ਕਿਤੇ ਇਹਨੂੰ ਉਹ ਸਿਰਫ ਉਹਨੂੰ ਲੈ ਕੇ ਜਾਂਦਾ ਸੀਗਾ। ਮਤਲਬ ਉਹਨੇ ਕੁੜੀ ਨੇ ਕੀ ਕੀਤਾ, ਉਹਨੇ ਸਿਰਫ ਗੁਰਦੁਆਰੇ ਲੈ ਕੇ ਜਾਣਾ ਸਵੇਰੇ 5 ਵਜੇ।
ਉਹਨੇ ਮਤਲਬ ਕਈ ਵਾਰੀ ਮੈਨੂੰ ਲੱਗਦਾ 5-6 ਵਾਰੀ 7 ਵਾਰੀ ਉਹ ਹਰ ਵੀਕਐਂਡ ਤੇ ਆਂਦੀ ਸੀ, ਕੁੜੀ ਯੂਨੀਵਰਸਿਟੀ ਪੜ੍ਹਦੀ ਸੀਗੀ ਤੇ ਉਹਨੇ ਵੀਕਐਂਡ ਤੇ ਜਾਣਾ, ਉਹ ਬਾਬਾ ਜੀ ਨੂੰ ਬਸ ਸਿਰਫ ਉਹਨੇ ਗੁਰਦੁਆਰੇ ਲੈ ਕੇ ਜਾਣਾ ਧੱਕੇ ਨਾਲ ਹੀ। ਕਈ ਵਾਰੀ ਜਦੋਂ ਦੇਖਿਆ ਕਿਤੇ ਨਾ ਕਿਤੇ ਜਿਹੜੀ ਉਹ ਸਪੋਰਟ ਸੀਗੀ ਉਹਨਾਂ ਨੂੰ ਲੱਗਿਆ, ਆਫਟਰ ਮਤਲਬ 5-6 ਵਾਰੀ ਉਹਨਾਂ ਨੂੰ ਫੀਲ ਹੋਇਆ ਕਿ ਮੈਂ ਹੁਣ ਕੁੜੀ ਨੂੰ ਦੱਸ ਪਾਊਂਗਾ। ਤੇ ਉਹ ਜਿਹੜੀ ਪਹਿਲਾਂ ਉਹ ਗੁਰਦੁਆਰੇ ਜਾਂਦੇ ਸੀਗੇ, ਜਿਹੜਾ ਉਹਨਾਂ ਨੇ ਬਿਲਕੁਲ ਜਾਣਾ ਬੰਦ ਕਰਤਾ ਸੀਗਾ, ਜਦੋਂ ਉਹਨਾਂ ਨੇ ਦੁਬਾਰਾ ਜਾਣਾ ਸ਼ੁਰੂ ਕੀਤਾ ਇੱਕ ਰੂਟੀਨ ਬਣ ਗਈ, ਸਵੇਰੇ ਉੱਠਣ ਸ਼ੁਰੂ ਕਰ ਗਏ, ਉਹਨਾਂ ਦੀ ਡਾਈਟ ਦੇ ਵਿੱਚ ਇੰਪਰੂਵ ਆਇਆ। ਕਈ ਵਾਰੀ ਛੋਟੀ ਛੋਟੀ ਚੀਜ਼ਾਂ ਨਾ ਬੜੀ ਮਾਇਨੇ ਰੱਖਦੀਆਂ ਹੈਗੀਆਂ, ਔਰ ਕਈ ਵਾਰੀ ਛੋਟੀ ਜਿਹੀ ਚੀਜ਼ ਜਦੋਂ ਆਪਾਂ ਪੜ੍ਹ ਕੇ ਬਹਿ ਜਾਂਦੇ ਹਾਂ, ਜਿੱਦਾਂ ਮੈਂ ਬੋਟਲ ਦੀ ਗੱਲ ਕੀਤੀ, ਅਗਰ ਕੋਈ ਵੀ ਛੋਟਾ ਜਿਹਾ ਇਮੋਸ਼ਨ ਹੈ ਜਾਂ ਕੋਈ ਵੀ ਇਦਾਂ ਦੀ ਛੋਟੀ ਜਿਹੀ ਹੈਬਿਟ ਹੈ ਜਦੋਂ ਆਪਾਂ ਪੜ੍ਹ ਕੇ ਬਹਿ ਜਾਂਦੇ ਹਾਂ, ਇਟ ਕੈਨ ਮਤਲਬ ਉਹ ਕਈ ਵਾਰੀ ਬਹੁਤ ਜ਼ਿਆਦਾ ਮਤਲਬ ਇਹਨੂੰ ਕਰਦੀ ਹੈ। ਉਸ ਤੋਂ ਬਾਅਦ ਜਿਹੜਾ ਹੈ ਸੈਲਫ ਐਫੀਕੇਸੀ ਵਧਾਣੀ ਲੋਕਾਂ ਦੇ ਵਿੱਚ, ਉਹਨੂੰ ਟਿਚਰਾਂ ਨਹੀਂ ਕਰਨੀਆਂ, ਉਹਨੂੰ ਇਹ ਨਹੀਂ ਕਹਿਣਾ ਜਿਵੇਂ ਆਪਣੀ ਕਮਿਊਨਿਟੀ 'ਚ ਬੜਾ ਹੁੰਦਾ ਉਹ ਤੂੰ ਤਾਂ ਪਾਗਲ ਹੋਏ, ਏਦਾਂ ਥੋੜੀ ਹੁੰਦਾ, ਇਹ ਤਾਂ ਪਾਗਲਾਂ ਦੀ ਗੱਲਾਂ ਨੇਗੀਆਂ। ਸੋ ਟਿਚਰਾਂ ਨਾ ਕਰਦੇ ਹੋਏ ਉਹਨੂੰ ਇੱਕ ਤਰੀਕੇ ਨਾਲ ਉਹਦੀ ਸੈਲਫ ਐਜੂਕੇਸ਼ਨ ਵਧਾਉਣਾ ਕਿ ਹਾਂ ਜੋ ਤੈਨੂੰ ਮਹਿਸੂਸ ਹੋ ਰਿਹਾ ਡੈਫੀਨਿਟਲੀ ਹੋ ਰਿਹਾ। ਨਾਲ ਦੀ ਨਾਲ ਆਪਣੀ ਪ੍ਰੋਫੈਸ਼ਨਲ ਹੈਲਪ ਲੈਣੀ, ਮਤਲਬ ਇੱਕ ਤਰੀਕੇ ਨਾਲ ਆਪਣੀ ਕਮਿਊਨਿਟੀ ਦੇ ਵਿੱਚ ਬਹੁਤ ਲੋਕੀ ਹੈਲਪ ਨਹੀਂ ਲੈਂਦੇ, ਉਹਨਾਂ ਨੂੰ ਲੱਗਦਾ ਸਾਨੂੰ ਨਾ ਪਾਗਲ ਕਹਿਣਗੇ ਜੇ ਅਸੀਂ ਜਾਵਾਂਗੇ, ਤਾਂ ਸਾਨੂੰ ਏਦਾਂ ਕਹਿਣਗੇ ਕਿ ਇਹ ਤਾਂ ਪਾਗਲ ਹੈ, ਇਹ ਥੋੜੀ, ਇਹ ਤਾਂ ਗੋਰਿਆਂ ਦੀ ਗੱਲਾਂ ਨੇ। ਮੈਂ ਬੜੀ ਵਾਰ ਜਦੋਂ ਕਿਸੇ ਵੀ ਐਂਗਲੋ ਇੰਡੀਅਨਸ ਨਾਲ ਕੰਮ ਕਰਦਾ, ਉਹ ਬੇਸ਼ੱਕ ਇਹ ਤਾਂ ਗੋਰਿਆਂ ਦੀ ਗੱਲਾਂ ਨੇਗੀਆਂ, ਇਹ ਸਾਡੀਆਂ ਗੱਲਾਂ ਥੋੜੀ ਹੁੰਦੀਆਂ ਨੇਗੀਆਂ। ਸੋ ਇਸ ਤਰੀਕੇ ਨਾਲ ਇਟਸ ਵੈਰੀ ਇੰਪੋਰਟੈਂਟ ਫॉर ਅਸ, ਜਿੱਦਾਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਡਾਕਟਰ ਕੋਲ ਆਪਾਂ ਬੜੇ ਭੱਜੇ ਜਾਂਦੇ ਹਾਂ, ਆਪਾਂ ਨੂੰ ਬੜਾ ਹੁੰਦਾ ਕਿ ਦਵਾਈ ਲਿਖ ਕੇ ਦੇਵੇ ਤੇ ਅਸੀਂ ਫਟਾਫਟ ਦਵਾਈਆਂ ਖਾਵੇ। ਸਾਨੂੰ ਬੜਾ ਮਜ਼ਾ ਆਉਂਦਾ ਸਾਡੇ ਕੋਲ ਡੱਬਾ ਪਿਆ ਹੋਵੇ, ਉਹਦੇ ਉੱਤੇ ਕ੍ਰਾਸ ਦਾ ਸਾਈਨ ਹੋਵੇ, ਤਾਂ ਆਪਾਂ ਨੂੰ ਦਵਾਈਆਂ ਆਪਾਂ ਖਾਂਦੇ ਹੋਈਏ, ਤੇ ਜਦੋਂ ਆਪਣੀ ਗੈਦਰਿੰਗ ਹੋਵੇ ਤਾਂ ਆਪਾਂ ਨੂੰ ਏਦਾਂ ਹੁੰਦਾ ਕਿ ਮੈਂ ਗਿਣਾ, ਮੇਰੇ ਕੋਲ 12 ਪੱਤੇ ਖਾਣਾ, ਮੈਂ 8 ਪੱਤੇ ਖਾਣਾ ਦਿਨ ਦੇ ਵਿੱਚ, ਮੈਂ 8 ਗੋਲੀਆਂ ਖਾਣਾ। ਸੋ ਕਿਤੇ ਨਾ ਕਿਤੇ ਉਹ ਵੀ ਬੜਾ ਜ਼ਰੂਰੀ ਹੈ। ਸੋ ਇਟਸ ਵੈਰੀ ਇੰਪੋਰਟੈਂਟ ਕਿ ਜੇ ਤੁਹਾਨੂੰ ਲੱਗੇ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੀ ਫੈਮਿਲੀ ਮੈਂਬਰ ਦੇ ਵਿੱਚ ਜੇ ਤੁਹਾਨੂੰ ਹੈਲਪ ਦੀ ਲੋੜ ਹੈ, ਜਿੱਦਾਂ ਗੁਜਰੀ ਨੇ ਦੱਸਿਆ ਕਿ ਮਤਲਬ ਤੁਹਾਨੂੰ ਸ਼ੀ ਕੈਨ ਕਨੈਕਟ ਟੂ ਦੋਜ਼ ਪੀਪਲ ਜੋ ਐਕਚੁਅਲੀ ਵਰ ਵਰਕਿੰਗ, ਜੇ ਤੁਹਾਨੂੰ ਲੱਗਦਾ ਹੈ ਕਿ ਮਤਲਬ ਕੋਈ ਪ੍ਰੋਫੈਸ਼ਨਲ ਹੈਲਪ ਦੀ ਲੋੜ ਹੈ, ਯੂ ਰੀਲੀ ਨੀਡ ਟੂ ਟੇਕ ਦੈਟ। ਮੈਂ ਕੁਝ ਸਲਾਈਡ ਦਿਖਾਊਂਗਾ ਜੋ ਮਤਲਬ ਨੋਰਮਲੀ ਗੱਲਾਂ ਦੇ ਵਿੱਚ ਮਤਲਬ ਆਪਾਂ ਕਹਿੰਦੇ ਆ ਕਿਵੇਂ ਉਹ ਗੱਲਾਂ ਹੁੰਦੀਆਂ ਨੇਗੀਆਂ। ਸੋ ਕੁਝ ਕੈਨ ਯੂ ਪਲੀਜ਼ ਅੱਗੇ ਜਾ ਸਕਦੇ ਹੋ ਤੁਸੀਂ। ਜਿਵੇਂ ਬੜੀ ਵਾਰ ਕਿਹਾ ਜਾਂਦਾ ਹੈ ਯੂ ਡੋਂਟ ਨੀਡ ਅ ਸਾਈਕੋਲੋਜਿਸਟ, ਉਹਨਾਂ ਨੂੰ ਕੀ ਸਾਡੇ ਬਾਰੇ ਪਤਾ ਹੋਊਗਾ, ਉਹਨਾਂ ਨੂੰ ਕੀ ਮਤਲਬ ਪਤਾ ਹੋਏਗਾ, ਤੁਹਾਨੂੰ ਕਿਸੇ ਡਾਕਟਰ ਨੂੰ ਮਨੋਵਿਗਿਆਨੀ ਦੀ ਕੀ ਲੋੜ ਹੈ, ਉਹਨਾਂ ਨੂੰ ਸਾਡੇ ਬਾਰੇ ਕੀ ਪਤਾ ਚੱਲ ਸਕਦਾ। ਸੋ ਇਹਦੀ ਜਗ੍ਹਾ ਜੇ ਆਪਾਂ ਨੂੰ ਮਤਲਬ ਇਟਸ ਵੈਰੀ ਇੰਪੋਰਟੈਂਟ ਕਿ ਜੇ ਆਪਾਂ ਨੂੰ ਸਪੋਰਟ ਕਰੀਏ, ਜੇ ਮਤਲਬ ਆਪਾਂ ਉਸ ਤਰੀਕੇ ਨੂੰ ਕਹੀਏ, ਮਤਲਬ ਉਹਨੂੰ ਇੱਕ ਤਰੀਕੇ ਨਾਲ ਸਹੀ ਹੈਲਪ ਪ੍ਰੋਵਾਈਡ ਕਰਵਾਈਏ, ਡੈਫੀਨਿਟਲੀ ਉਹ ਕਿਤੇ ਨਾ ਕਿਤੇ ਮਤਲਬ ਉਹਨਾਂ ਨੂੰ ਹੈਲਪ ਕਰੇਗਾ ਫॉर श्योर। ਉਸ ਤੋਂ ਬਾਅਦ ਜਿਹੜਾ ਸਭ ਤੋਂ ਲੋਕੀ ਕੀ ਕਹਿਣਗੇ, ਇੱਕ ਇਹ ਬੜਾ ਵੱਡਾ ਸਾਡੇ ਮਤਲਬ ਕਮਿਊਨਿਟੀ ਦੇ ਵਿੱਚ ਹੁੰਦਾ, ਲੋਕੀ ਕੀ ਕਹਿਣਗੇ, ਉਹ ਫਲਾਣੀ ਨਾ ਕੁੜੀ ਨੇ ਤੈਨੂੰ ਦੇਖ ਲੈਣਾ, ਤੂੰ ਡਾਕਟਰ ਕੋਲ ਗਈ ਸੀਗੀ, ਉਹਨੇ ਤੈਨੂੰ ਦੇਖ ਲੈਣਾ, ਫਿਰ ਸਾਡੇ ਬਾਰੇ ਗੱਲਾਂ ਕਰਨਗੇ, ਤੇਰਾ ਵਿਆਹ ਨਹੀਂ ਹੋਣਾ। ਮੈਂ ਬੜੀ ਵਾਰੀ ਇਹ ਮਤਲਬ ਫੀਮੇਲ ਮਤਲਬ ਦੇ ਵਿੱਚ ਦੇਖਿਆ, ਫੀਮੇਲ ਫੈਮਿਲੀ ਜਿਨ੍ਹਾਂ ਦੇ ਫੀਮੇਲਸ ਹੁੰਦੀਆਂ ਨੇ ਘਰ ਦੇ ਵਿੱਚ, ਇਹ ਬੜਾ ਦੇਖੇ, ਜੇ ਤੂੰ ਡਾਕਟਰ ਕੋਲ ਜਾਏਂਗੇ ਤੇਰਾ ਵਿਆਹ ਨਹੀਂ ਹੋਣਾ, ਤੈਨੂੰ ਕਿਸੇ ਮੁੰਡੇ ਨੇ ਨਹੀਂ ਪਸੰਦ ਕਰਨਾ। ਸੋ ਲੋਕੀ ਕੀ ਕਹਿਣਗੇ। ਸੋ ਸਾਡੇ ਲਈ ਉਸ ਟਾਈਮ ਲੋਕਾਂ ਨੇ ਤੁਹਾਨੂੰ ਆ ਕੇ ਠੀਕ ਨਹੀਂ ਕਰਨਾ, ਲੋਕਾਂ ਨੇ ਤੁਹਾਨੂੰ ਆ ਕੇ ਕੋਈ ਰੋਟੀ ਨਹੀਂ ਦੇਣੀ। ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਕਿ ਜਿਹੜੀ ਸਾਡੀ ਹੈਲਥ ਹੈ ਉਹ ਸਾਡੀ ਹੈਲਥ ਹੈ, ਉਹ ਕਿਸੇ ਨੇ ਨਹੀਂ ਰੋਕਣੀ। ਸੋ ਜਿਵੇਂ ਕਿ ਬੜਾ ਕਿਹਾ ਜਾਂਦਾ, ਨੈਕਸਟ ਸਾਈਡ ਪਲੀਜ਼। ਜਿਵੇਂ ਕਿ ਆਪਾਂ ਕਈ ਵਾਰੀ ਬੜਾ ਹਰਟਫੁਲ ਜਿਹਾ ਰਿਸਪੌਂਸ ਦਿੰਦੇ ਹਾਂ, ਕਈ ਵਾਰੀ ਉਹ ਬੰਦੇ ਨੂੰ ਹੋਰ ਚੁੱਭ ਜਾਂਦਾ, ਕਈ ਵਾਰੀ ਉਸ ਬੰਦੇ ਨੂੰ ਮਤਲਬ ਕਿ ਨਾਮ ਹੈ ਜਦੋਂ ਪੈਰੈਂਟਸ ਕਈ ਵਾਰੀ ਸੁਣਦੇ ਨਹੀਂ, ਅਗਰ ਕੋਈ ਬੱਚਾ ਕਹਿੰਦਾ, ਸਪੈਸ਼ਲੀ ਮੈਂ ਪੀਪਲ ਹੂ ਆਰ ਲਿਵਿੰਗ ਆਊਟਸਾਈਡ, ਪੀਪਲ ਹੂ ਆਰ ਲਿਵਿੰਗ ਇਨ ਵੈਸਟ, ਜਿਹੜੀ ਇੰਡੀਅਨ ਕਮਿਊਨਿਟੀਜ਼ ਦੇ ਵਿੱਚ ਬੜੀ ਵਾਰ ਉਹ ਕਹਿੰਦੇ ਨੇ ਕਿ ਇਹੀ ਮਤਲਬ ਜਦੋਂ ਮੈਂ ਜਿਹਨਾਂ ਨਾਲ ਗੱਲ ਕਰਦਾ, ਮੇਰਾ ਇੰਨਾ ਮਤਲਬ ਮੈਂ ਗੱਲ ਨਹੀਂ ਕਰ ਪਾਏ, ਪਰ ਜਿੰਨਾ ਵੀ ਮੈਂ ਮਤਲਬ ਜਿੰਨੇ ਵੀ ਮੈਂ ਕਲਾਇੰਟਸ ਦੇਖ ਪਾਇਆ ਅੱਜ ਤੱਕ, ਉਹ ਹਮੇਸ਼ਾ ਇਹੀ ਕਹਿੰਦੇ ਨੇਗੇ ਬਈ ਮਤਲਬ ਕੀ ਮਿਲੇਗਾ, ਐਵੇਂ ਥੋੜੀ ਕਰੀਦਾ ਹੁੰਦਾ, ਸਾਡੇ ਥੋੜੀ ਏਦਾਂ ਕਰਦੇ ਹੁੰਦੇ ਨੇਗੇ। ਸੋ ਕਿਤੇ ਨਾ ਕਿਤੇ ਉਹਨਾਂ ਨੂੰ ਕੰਫਰਟਿੰਗ ਰਿਸਪੌਂਸ ਹੋ ਕਿ ਕੋਈ ਨਹੀਂ, ਸਾਡੇ ਅਸੀਂ ਤੁਹਾਡੇ ਨਾਲ ਆ, ਅਸੀਂ ਕਿਤੇ ਨਹੀਂ ਜਾਣ ਲੱਗੇ। ਸੋ ਇਸ ਤਰੀਕੇ ਨਾਲ ਵੀ ਨੀਡ ਟੂ ਅੰਡਰਸਟੈਂਡ। ਇੱਕ ਸਭ ਤੋਂ ਵੱਡਾ ਇਹ ਚੀਜ਼ ਦੇਖੀ ਗਈ ਹੈ ਕਿ ਜਦੋਂ ਮੈਂ ਤੁਹਾਡੀ ਉਮਰ ਦਾ ਸੀ ਨਾ, ਸਾਨੂੰ ਨਹੀਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਇਹ ਬੜੀ ਵਾਰ ਮੈਂ ਪੈਰੈਂਟਸ ਨੂੰ ਕਹਿੰਦੇ ਸੁਣਿਆ, ਜਦੋਂ ਮੈਂ ਤੁਹਾਡੀ ਉਮਰ ਦਾ ਸੀ ਨਾ, ਇਹ ਤੁਹਾਡੇ ਨਵੇਂ ਚੋਚਲੇ ਨੇਗੇ, ਤੁਹਾਨੂੰ ਕੀ ਪਤਾ। ਅਸੀਂ ਤਾਂ ਇੰਨੇ ਮਤਲਬ ਆਪਣੇ ਪੈਰੈਂਟਸ ਕਈ ਵਾਰੀ ਕਰਦੇ ਹੁੰਦੇ ਨੇ ਵੀ ਅਸੀਂ ਇੰਨੇ ਸਾਈਕਲ ਤੇ ਜਾ ਕੇ ਅਸੀਂ ਇੰਨਾ ਕੁਝ ਕਰਦੇ ਹੁੰਦੇ ਸੀਗੇ। ਮੈਂ ਜਦੋਂ US ਆਇਆ, ਮੈਂ ਕੈਨੇਡਾ ਆਇਆ, ਮੇਰੀ ਜੇਬ ਦੇ ਵਿੱਚ ਇੰਨੇ ਪੈਸੇ ਸੀਗੇ, ਤੇ ਤੁਹਾਨੂੰ ਤਾਂ ਸਭ ਕੁਝ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਜਿਹੜੀ ਮੈਂਟਲ ਹੈਲਥ ਹੈ ਉਹ ਫਿਜ਼ੀਕਲ ਹੈਲਥ ਵਾਂਗ ਹੈ, ਉਹ ਕਦੋਂ ਵੀ ਡਿਟੋਰੀਏਟ ਹੋ ਸਕਦੀ ਹੈ, ਐਂਡ ਇਟਸ ਪਾਰਟ ਐਂਡ ਪਾਰਸਲ ਆਫ ਲਾਈਫ। ਇਹ ਜ਼ਰੂਰੀ ਨਹੀਂ ਹੈ ਕਿ ਇਹ ਕਿਸੇ ਨਾ ਕਿਸੇ ਬੰਦੇ ਨੂੰ ਹੋ ਜਾਂਦੀ ਹੈ, ਇਹ ਪਤਾ ਨਹੀਂ ਚੱਲਦਾ ਕਿ ਕਿਸ ਟਾਈਮ ਹੁੰਦੀ ਹੈ। ਜਿਹੜੇ ਆਪਾਂ ਫੈਕਟਰਸ ਦੀ ਗੱਲ ਕੀਤੀ ਹੈ, ਕਈ ਵਾਰੀ ਉਹਨਾਂ ਫੈਕਟਰਸ ਦੇ ਵਿੱਚ ਕੋਈ ਫੈਕਟਰ ਇਦਾਂ ਦਾ ਹੈ ਜੋ ਆਪਾਂ ਕਈ ਵਾਰੀ ਪਕੜ ਕੇ ਬੈਠ ਜਾਂਦੇ ਹਾਂ। ਸੋ ਇਟਸ ਵੈਰੀ ਇੰਪੋਰਟੈਂਟ ਕਿ ਆਪਾਂ ਉਸ ਬੰਦੇ ਨੂੰ ਸਮਝਾਈਏ, ਉਹਦੀ ਜਿਹੜੇ ਸਟਰਗਲਸ ਹੈ ਉਹਦੇ ਸਮਝੀਏ, ਕਿਉਂਕਿ ਹਰ ਬੰਦਾ ਜਿਹੜਾ ਬੰਦੇ ਦੇ ਜੁੱਤੇ ਉਹਨੇ ਪਾਏ ਹੋਏ ਨੇ ਉਹ ਉਹੀ ਐਕਸਪੀਰੀਅੰਸ ਕਰ ਸਕਦਾ। ਜਿਹੜੇ ਜੁੱਤਿਆਂ ਦੇ ਵਿੱਚ ਮੇਰੇ ਪੈਰ ਨੇਗੇ, ਮੈਂ ਉਹੀ ਐਕਸਪੀਰੀਅੰਸ ਕਰ ਸਕਦਾ, ਤੁਸੀਂ ਨਹੀਂ ਕਰ ਸਕਦੇ। ਸੋ ਇਟਸ ਵੈਰੀ ਇੰਪੋਰਟੈਂਟ ਟੂ ਅੰਡਰਸਟੈਂਡ ਕਿ ਹਰ ਬੰਦੇ ਦਾ ਜਿਹੜਾ ਰਿਸਪੌਂਸ ਹੈ
मतलब वो बड़ा डिफरेंट है। कई बार आप कहते हैं तू तो बड़ा सेंसिटिव है, तो हर चीज बुरी लग जाती है, तो बहुत कुछ बुरा लगता है। इट्स वेरी इंपॉर्टेंट टू अंडरस्टैंड कि एवरी पर्सन इज डिफरेंट। मेरी सेंसिटिविटीज ਤੁਹਾਡੀ ਸੈਂਸਿਟੀਵਿਟੀਜ਼ ਨਾਲੋਂ ਡਿਫਰੈਂਟ ਨੇਗੀਆਂ। ਸ਼ਾਇਦ ਮੇਰੇ ਲਈ ਕੁਝ ਇਦਾਂ ਦੀ ਗੱਲਾਂ ਹੋਣਗੀਆਂ, ਸ਼ਾਇਦ ਮਤਲਬ ਉਹ ਮੇ ਬੀ ਸੈਂਸਿਟਿਵ ਨਾ ਹੋਣ, ਯੂ ਮੇ ਨਾਟ ਕੇਅਰ ਅਬਾਊਟ ਦੋਜ਼ ਥਿੰਗਸ, ਬਟ ਤੁਹਾਡੀ ਇਦਾਂ ਦੀ ਗੱਲਾਂ ਹੋਣਗੀਆਂ, ਸ਼ਾਇਦ ਆਈ ਮੇ ਨਾਟ ਕੇਅਰ ਅਬਾਊਟ ਦੋਜ਼ ਥਿੰਗਸ। ਸੋ ਇਟ ਵਰਕਸ ਫਰਮ ਪਰਸਨ ਟੂ ਪਰਸਨ। ਸੋ ਇਟਸ ਵੈਰੀ ਇੰਪॉर्टेंट टू फॉर अस टू अंडरस्टैंड कि एक इंडिविजुअलिटी भी है कि जिद्दां ਆਪਾਂ एक्सपीरियंस करते हैं, so that we need to understand। next please। ਸੋ ਕਈ ਵਾਰੀ ਜਿਵੇਂ ਪੈਰੈਂਟਸ ਇਹ ਕਹਿੰਦੇ ਨੇ ਕਿ ਇਸ ਤਾਂ ਤੁਹਾਨੂੰ ਸਾਰਾ ਕੁਝ ਦਿੱਤਾ, ਫਿਰ ਤੁਹਾਡਾ ਇਹੋ ਜਿਹਾ ਕੀ ਹੋ ਗਿਆ। ਕਈ ਵਾਰੀ ਮੈਂ ਬੜੇ ਪੰਜਾਬੀ ਫੈਮਿਲੀ ਦੇ ਵਿੱਚ ਦੇਖਦਾ ਕਿ ਮਤਲਬ ਉਹ ਕਹਿੰਦੇ ਨੇ ਕਿ ਇਹੋ ਜਿਹਾ ਕੀ ਹੋ ਗਿਆ, ਅਸਾਂ ਤੁਹਾਨੂੰ ਐਜੂਕੇਸ਼ਨ ਵੀ ਪ੍ਰੋਵਾਈਡ ਕੀਤੀ, ਤੁਹਾਨੂੰ ਕਾਰ ਵੀ ਦਿੱਤੀ, ਫਿਰ ਵੀ ਤੁਸੀਂ ਮੈਂਟਲ ਹੈਲਥ ਤੋਂ ਗੁਜ਼ਰੇ ਹੋ, ਫਿਰ ਵੀ ਤੁਹਾਨੂੰ ਡਿਪਰੈਸ਼ਨ ਹੋ ਰਿਹਾ, ਇਹੋ ਜਿਹਾ ਕੀ ਹੋ ਗਿਆ। ਐਦਾਂ ਥੋੜੀ ਹੁੰਦਾ। ਸੋ ਦੈਟ ਇਜ਼ ਸਮਥਿੰਗ ਦੈਟ ਵੀ ਨੀਡ ਟੂ ਸੀ ਕਿ ਵੀ ਅਸੀਂ ਸੁਣਨ ਲਈ ਆ, ਉਹਨਾਂ ਨੂੰ ਸੁਣਨਾ ਜ਼ਰੂਰ ਹੈ। ਕਈ ਵਾਰ ਦੇਖੋ ਸੁਣਨਾ ਬਹੁਤ ਹੈਲਪਫੁਲ ਰਹਿੰਦਾ ਕਿਸੇ ਬੰਦੇ ਲਈ। ਤੁਸੀਂ ਕਈ ਵਾਰੀ ਕਿਸੇ ਬੰਦੇ ਨੂੰ ਸੁਣ ਲੈਂਦੇ ਹੋ 4 ਘੜੀ, ਇਟ ਕੈਨ ਰੀਲੀ ਹੈਲਪ ਯੂ ਅ ਲੋਟ। it can do मतलब wonders in, so that we need to understand। so ਕਈ ਵਾਰੀ ਆਪਾਂ ਕਹਿੰਦੇ ਆ ਕਿ ਜ਼ਿਆਦਾ ਸੋਚਣਾ ਬੁਰਾ ਗੱਲ ਹੈ, so ਇਹ ਚੀਜ਼ਾਂ ਨੇਗੇ that we need to work on। so it next slide please। so ਇਹਦੇ ਨਾਲ ਮੈਂ ਇਹੀ ਕੰਕਲੂਡ ਕਰੂੰਗਾ ਕਿ ਜਾਣਕਾਰੀ ਜਿੰਨੀ ਵਧਾਵਾਂਗੇ ਆਪਾਂ ਉਨੀਆਂ ਖੁਦਕੁਸ਼ੀਆਂ ਘਟਣਗੀਆਂ। ਜਿੰਨੀ ਆਪਾਂ ਡਿਪਰੈਸ਼ਨ ਬਾਰੇ, ਜਿੰਨੀ ਆਪਾਂ ਐਂਗਜ਼ਾਇਟੀ ਬਾਰੇ ਜਾਣਕਾਰੀ ਵਧਾਵਾਂਗੇ, ਉਨੀਆਂ ਆਪਣੀ ਚੀਜ਼ਾਂ, ਉਨੀ ਆਪਣੀ ਮੈਂਟਲ ਹੈਲਥ ਦੇ ਵਿੱਚ ਸੁਧਾਰ ਆਏਗਾ। so that change that we need to do। and thank you so much। मैं ਇਹਦੇ ਨਾਲ ਹੀ ਤੁਹਾਡੇ ਨਾਲ ਮਤਲਬ ਇੰਟਰੋਡਿਊਸ ਕਰਨਾ ਚਾਹੂੰਗਾ ਮਤਲਬ ਆਸ਼ਿਮਾ ਨੂੰ, ਜਿਨ੍ਹਾਂ ਨੇ who has experienced those symptoms, who have actually lived those experiences, ਜੋ suicidal experience ਸੀਗੇ ਉਹਨਾਂ ਨੇ experience ਕੀਤਾ। and so over to you Ashima। would you like to share something?